जेंडर क्या ही तुम ऑस्ट्रेलिया भेजूंगा मैं, ठीक है ना। पर वो उन्हें यूक्रेन लाया, कहना यूक्रेन लाया तो कहता इतों फिर मैं हम तेन कहा भेजूंगा यूक्रेन जाकर लाया तो स्टे करा दी मेरी। 15 दिन का वीजा हैगा, वीजा वीजा भी लंघ गया, जाने का उन्हें गाँव नहीं भेजा उत्थे ही जाने का सहायता कोई गल नहीं। मैं फिर वीजा लंघ गया कोई चक्कर नहीं, टिकट लैनी मैं गाँ जाना कोई गल नहीं, पासपोर्ट मेरे कोल है, इन्हें मेरा पासपोर्ट पाड़ दिता जाने। चलो जी पासपोर्ट पाड़ता तो 2 दिन बाद इन्हें मैंने कहता कि तेरा मैं यूक्रेन का पासपोर्ट बना दिता, यूक्रेन का पासपोर्ट बनाता। घट्टो घट 45-46 साल की उम्र दसन दे मैं कहा ना कुछ रलता पाया रे, फिर गलत काम है, 2 नंबर हो गया क्योंकि 2 नंबर तो मैं करना ही नहीं गा। पासपोर्ट बंद नहीं होया, जो उन्हें सर्च मारिया तो वो कोई अत्तवादी लभी जानता, कहते अत्तवादी है तू अत्तवादी है तू आ पासपोर्ट चक्या तेरे लभते पे हैं अभी पासपोर्ट तो ताे कुदा है। मैं मैंने जेंडर ने बनाया, कहते नहीं नहीं पुआ जिदा जेंडर ने बनाया, क्या जेंडर कहता अत्तवादी पासपोर्ट जेंडर तो आ ही नहीं सकता। हाँ जी हाँ जी टेपा यानी कि पत्तियां ही तो उंगला दे के वो कस देंगे वाला पूरी उंगला टैट हो जाती है, ब्लेड मार के कला कला उन्होंने पटिया गुठिया दोनों छट टेप जी टेपा ही है भाजी कुछ तकरीबन बिल्कुल हल्किया ही है जानी कि इदा होंगे नहीं चमड़ा टैप वो भाई आ चमड़ा ला दी उन्होंने अलखा चमकी नहीं आदि है भाई लाइट सी एक लाइट जी नहीं होंगी गोल गोल जी ही टैप की गड़वी टैप पूरी रोशनी बहुत हैगी वो फिर कोल होंगे बहुत ज़्यादा दर्द होंगी चमकी नहीं आदि वो लाइट सीधी अखा च पी है शरीर कंबना शुरू हो गया वाइब्रेशन करना शुरू हो गया कुत्ता भी इन्हों को होंगे कुत्ते का टोर जो कुत्ता भी जवान की भाषा में बोलना पता योजा टोर चल रहा बहुत तरीके क्योंकि टोर से नहीं पता ही लगा अखर जो जो है ना दूजी वाली लाइट लाई जो झटके लाते फिर मैं इन्ना हो गया मैं मुकर गया मैंने जज ने कहा गया मकामी मेरा जेंडर ने बनाया मैंने नहीं पता मैंने टोर्चर किया मैं तो मैंने देखो मेरे हालात तेन आस भी तुम मिलूंगा एक तेरी ख्वाहिश पूरी करनी जी हाँ ख्वाहिश तो मेरी एक ही आ मैं माँ प्यो का गल करनी तो मैं घर जाना तो फिर भी माँ हर वे अखा अगे होंगी है औखा बंद कर लिया माँ जो औखा खोलिया मौत मीरपुर मनजीत सिंह एजेंटा कारवाई होनी चाहिए इन्हों ने जो दुकानदारियां बनाईया लोगों को पैसे लै दो उधर ली जाके माफिया ना रले आ ਸਾਡਾ 25 ਲੱਖ ਰੁਪਈਆ ਅੱਜ ਤੱਕ ਲੱਗ ਗਿਆ ਆ। ਚੰਗੇ ਭਵਿੱਖ ਦੇ ਲਈ ਨੌਜਵਾਨ ਵਿਦੇਸ਼ਾਂ 'ਚ ਜਾ ਕੇ ਸੈੱਟ ਹੋਣਾ ਚਾਹੁੰਦੇ ਨੇ, ਆਪਣਾ ਸੁਨਹਿਰੀ ਭਵਿੱਖ ਬਣਾਉਣਾ ਚਾਹੁੰਦੇ ਨੇ, ਪਰ ਕਈ ਨੌਜਵਾਨ ਗਲਤ ਏਜੰਟਾਂ ਦੇ ਧੱਕੇ ਚੜ ਕੇ ਆਪਣਾ ਜੀਵਨ ਬਰਬਾਦ ਕਰ ਚੁੱਕੇ ਨੇ। ਅਜਿਹੀ ਹੀ ਇੱਕ ਤੁਹਾਨੂੰ ਕਹਾਣੀ ਜਿਹੜੀ ਹੈ ਅੱਜ ਸੁਣਾਉਣ ਜਾ ਰਹੇ ਹਾਂ ਜਲੰਧਰ ਜ਼ਿਲ੍ਹੇ ਦੇ ਪਿੰਡ ਚਾੜਕੇ ਦੀ, ਜਿੱਥੋਂ ਦਾ ਮਨਪ੍ਰੀਤ ਨਾਮ ਦਾ ਨੌਜਵਾਨ 4 ਸਾਲ ਪਹਿਲਾਂ ਵਿਦੇਸ਼ ਗਿਆ ਸੀ, किसी होर देश दे विच जाना सी पर एजेंट ने चलाकी कीती उसनू किसी होर देश दे विच भेज दिता अते नकली पासपोर्ट बना के अंडरवर्ल्ड दे नाल कनैक्शन जोड़ दिता। 4 साल तो बाद जेल कट के वह नौजवान अपने पिंड परते आए। गलबात करदे आ मनप्रीत मेरे नाल ने क्योंकि बहुत ज़्यादा तसीहे होए ने इन्हां दे नाल अते उत्थे इन्हां नू अंडरवर्ल्ड दे नाल जोड़ दिता गया कि ये अतवादी ने। तो मनप्रीत 4 साल बाद अपने पिंड अपने परिवार के पहुंचे ने, गलबात करते मनप्रीत बड़ी खुशी हुई कि तुसी अपने पिंड अपने परिवार के आ गए हो वापस, तो तुसी केड़े देश जाना सीगा ते कदों घरों गए सीगे? अज तो 4 साल पहला आया मैं ऑस्ट्रेलिया जाना हैगा, तो जेंडर क्या है तुम ऑस्ट्रेलिया भेजूंगा मैं, ठीक है ना। पर वो उन्हें यूक्रेन लाया, कहता यूक्रेन लाया तो कहता इतों फिर मैं हूँ तेन कहा भेजू जाने यूक्रेन जाकर लाया तो स्टे करा दी इन्हें मेरी। तकरीबन 15 दिन का वीजा हैगा, वीजा वीजा भी लंघ गया जाने का उन्हें गाँव नहीं भेजा उत्थे ही जाने का फसाता मैंने उन्हें, तो वो बाद में मैंने पता लग गया कि नहीं भी इन्हें नहीं भेजना। फिर मैं जो कहा कि भाई तू नहीं भेजना है तो गल नहीं बननी हैगी कि है ना मैं है ना वापस इंडिया चलना कोई गल नहीं। मैं फिर वीजा लंघ गया कोई चक्कर नहीं, टिकट लैनी मैं गाँ जाना कोई गल नहीं, पासपोर्ट मेरे कोल है, इन्हें मेरा पासपोर्ट पाड़ दिता जेंडर ने इंडिया का, तो मैं जाने के जाने के जा ना सके इंडिया वापस। तो फिर मैं उन्होंने कहा मैं भी पासपोर्ट पाड़ दिता मेरा, वो फिर मने ना कहता मैं नहीं पाड़िया उन्हें फलाने कोई किसी ने पाड़िया, मैं मैंने पता जा तेनू पता जा मैनू पता पासपोर्ट मेरा कितने पिया। चलो जी पासपोर्ट पाड़ता तो 2 दिन बाद इन्हें मैंने कहता कि तेरा मैं यूक्रेन का पासपोर्ट बना दिता, यूक्रेन का पासपोर्ट बनाता। फिर सानू असी अनजाण सी भाजी हूँ
ਪਹਿਲੀ ਵਾਰੀ ਗਏ ਹੈਗੇ, ਨਹੀਂ ਕੁਛ ਪਤਾ ਹੈਗਾ, ਅਤੇ ਤੁਸੀਂ ਕਹਿੰਦਾ ਪਾਸਪੋਰਟ ਬਣਾ ਦਿੱਤਾ ਜੀ, ਅਤੇ ਇਹਨੇ ਮੈਨੂੰ ਵਟਸਐਪ 'ਤੇ ਫੋਟੋ ਵੀ ਸੈਂਡ ਕਰ ਦਿੱਤੀ, ਫੋਟੋ ਵੀ ਦੇਖੀ ਅਸੀਂ ਵਟਸਐਪ ਦੇ ਉੱਤੇ ਕਿ ਪਾਸਪੋਰਟ ਦੇਖੀ, ਮੈਂ ਫੋਟੋ ਲੱਗੀ ਸੀ ਮੇਰੀ ਉੱਤੇ, ਪਰ ਡੇਟ ਆਫ ਬਰਥ ਵੀ ਸਹੀ ਨਹੀਂ ਸੀਗੀ, ਨਾਂ ਵੀ ਸਹੀ ਨਹੀਂਗਾ। ਮੈਂ ਕਿਹਾ ਵੀ ਗੱਲ ਸੁਣਾ ਨਾ, ਡੇਟ ਆਫ ਬਰਥ ਵੀ ਇਹਦੇ ਵਿੱਚ ਮੈਂ ਘੱਟੋ ਘੱਟ 45-46 ਸਾਲ ਦੀ ਉਮਰ ਦੱਸਣ ਦੇ ਇਹਦੇ ਵਿੱਚ, ਅਤੇ ਮੈਂ ਕਿਹਾ ਨਾ ਕੁਛ ਰਲਦਾ ਪਿਆ ਰੇ, ਫਿਰ ਗਲਤ ਕੰਮ ਆ, ਦੋ ਨੰਬਰ ਹੋ ਗਿਆ, ਕਿਉਂਕਿ ਦੋ ਨੰਬਰ ਤਾਂ ਮੈਂ ਕਰਨਾ ਹੀ ਨਹੀਂਗਾ, ਮੈਂ ਇੱਕ ਨੰਬਰ 'ਤੇ ਆਇਆ, ਮੈਂ ਇੱਕ ਨੰਬਰ 'ਤੇ ਹੀ ਜਾਣਾ। ਨਹੀਂ ਅਸੀਂ ਕਰ ਦਾਂਗੇ। ਫਿਰ ਮੈਂ ਕਿਹਾ ਮੈਂ ਨਹੀਂ ਜੀ, ਮੈਂ ਆਊਟ ਪਾਸ ਬਣਾ ਲੈਣਾ ਆਪਣਾ, ਉਹ ਕਿਹੜਾ ਨਹੀਂ ਮਿਲਦਾ, ਵੈਸੇ ਹੀ ਜਾਊਂਗਾ, ਉਹਨੂੰ ਕਿਹੜਾ ਆਊਟ ਪਾਸ ਬਣਾ, ਪਾਸਪੋਰਟ ਫਟ ਗਿਆ। ਨਹੀਂ ਕਹਿੰਦਾ ਕੋਈ ਗੱਲ ਨਹੀਂ, ਲੈ ਆਪਾਂ ਕਰ ਦਾਂਗੇ। ਫਿਰ ਫੋਨ ਕੱਟ ਗਿਆ, ਫਿਰ ਦੋ ਇਹ ਨਾ ਇਹਨਾਂ ਨੇ ਕਿਹਾ ਕਿ ਅਗਲੇ ਦਿਨ ਕਿਹਾ ਕਿ ਘਰ ਚੇਂਜ ਕਰਨਾ, ਕਰਕੇ ਹੋਰ ਪਾਸੇ ਲਿਆ। ਇਹਨੇ ਹੋਰ ਵੀ ਮੁੰਡੇ ਸੀਗੇ ਨਾ ਰਹਿੰਦੇ ਸਟੂਡੈਂਟ, ਇਹਨੇ ਦੋ ਦੋ ਕਰਕੇ ਨਾ ਕਹਿੰਦਾ ਦੋ ਦੋ ਕਰਕੇ ਨਿਕਲਿਓ, ਅਤੇ ਅਸੀਂ ਦੋ ਸਾਨੂੰ ਕਿਸੇ ਹੋਰ ਬੰਨੇ ਭੇਜਤਾ ਕਿ ਤੁਸੀਂ ਐਂ ਦੀ ਨਿਕਲਿਓ, ਕਿ ਤੁਹਾਡੇ ਹੁਣ ਡਾਕੂਮੈਂਟ ਹੈ ਨਹੀਂ ਗਏ, ਤੁਹਾਨੂੰ ਪੁਲਿਸ ਨਾਲ ਫੜ ਲਵੇ। ਅਸੀਂ ਉਹ ਨਹੀਂ ਚਲੇ ਗਏ, ਉਹ ਜਿਹੜਾ ਇੱਕ ਨਾਲ ਮੁੰਡਾ ਸੀਗਾ ਮੇਰੇ, ਉਹਦੇ ਕੋਲ ਡਾਕੂਮੈਂਟ ਹੈਗੇ ਹੈਗੇ, ਉਹਨੇ ਬੈਗ ਫੜ ਲਿਆ ਮੇਰੇ ਕੋਲੋਂ, ਕਹਿੰਦਾ ਤੂੰ ਉੱਥੇ ਰੋਕ, ਪਹਿਲਾਂ ਮੈਂ ਲੰਘਦਾ, 5-10 ਮਿੰਟ ਬਾਅਦ ਤੂੰ ਆਈ, ਕਿ ਉਹ ਇਕੱਠੇ ਨਾ ਤੁਰੀਏ। ਮੈਂ ਚਲੋ ਠੀਕ ਆ। ਉਹ ਜਿੱਦਾਂ ਹੀ ਉਹ ਭਾਅ ਜੀ ਗਾਂਹ ਲੰਘ ਗਿਆ, ਪਿੱਛੇ ਪਹਿਲਾਂ ਹੀ ਮੈਂ ਦੇਖ ਲਈ ਬੰਦੇ ਖਲੋਤੇ, ਪਰ ਮੈਨੂੰ ਨਹੀਂ ਪਤਾ ਸੀ ਪੁਲਿਸ ਵਾਲੇ, ਉਹ ਗਾਂਹ ਲੰਘ ਗਿਆ, ਉਹ ਉਹਨਾਂ ਨੇ ਪਿੱਛੇ ਆ ਗਏ, ਮੈਨੂੰ ਪੁਲਿਸ ਵਾਲਿਆਂ ਨੇ ਫੜ ਲਿਆ। ਮੈਨੂੰ ਕਹਿੰਦੇ ਦੇਖੋ ਯੂ ਹੈਵ ਡਾਕੂਮੈਂਟ, ਮੈਂ ਚੁੱਪ ਹੋ ਗਿਆ, ਅਤੇ ਉਹਨਾਂ ਨੇ ਕੁਛ ਗੱਲ ਹੀ ਨਹੀਂ ਸੁਣੀ, ਉਹਨਾਂ ਨੂੰ ਪਹਿਲਾਂ ਹੀ ਪਤਾ ਸੀ ਯਾਨੀ ਕਿ ਤਾਂ ਇਨਫੋਰਮੇਸ਼ਨ ਦਿੱਤੀ ਕਿ ਮੁੰਡੇ ਕੋਲ ਹੈ ਨਹੀਂ ਡਾਕੂਮੈਂਟ। ਉਹਨੇ ਕੰਨ ਤੋਂ ਫੋਨ ਲਾਇਆ ਅਤੇ ਗੱਡੀ ਆ ਗਈ, ਗੱਡੀ ਵਿੱਚ ਬਿਠਾ ਕੇ ਉਹ ਮੈਨੂੰ ਇੱਕ ਛੋਟੇ ਦਫ਼ਤਰ 'ਚ ਲੈ ਗਏ, ਛੋਟੇ ਦਫ਼ਤਰ 'ਤੇ ਲੈ ਗਏ, ਅਤੇ ਉੱਥੇ ਪਹਿਲਾਂ ਹੀ ਟਰਾਂਸਲੇਟਰ ਬੈਠਾ ਅਫਗਾਨ ਦਾ, ਅਫਗਾਨਿਸਤਾਨ ਦਾ ਟਰਾਂਸਲੇਟਰ ਸੀਗਾ। ਉਹ ਜਦੋਂ ਗਿਆ ਉਹਨੇ ਮੈਂ ਗੱਲ ਕੀਤੀ, ਕਹਿੰਦਾ ਮੈਂ ਤੇਰੀ ਹਿੰਦੀ ਬੋਲਦਾ ਸੀਗਾ ਉਰਦੂ, ਕਹਿੰਦਾ ਮੈਂ ਤੇਰੀ ਟਰਾਂਸਲੇਟਰ ਕਰੂੰਗਾ। ਮੈਂ ਠੀਕ ਆ। ਕਹਿੰਦਾ ਤੂੰ ਡਾਕੂਮੈਂਟ ਹੈ ਨਹੀਂ ਕਿਤੇ ਤੋਂ? ਮੈਂ ਕਿਹਾ ਹੈਗੇ ਡਾਕੂਮੈਂਟ ਮੇਰੇ ਤੋਂ, ਮੇਰਾ ਪਾਸਪੋਰਟ ਫਟ ਗਿਆ। ਮੈਂ ਕੋਈ ਗੱਲ ਨਹੀਂ, ਮੈਂ ਕਿਹਾ ਡਾਕੂਮੈਂਟ ਹੈ, ਮੇਰੇ ਕੋਲ ਫੋਟੋ ਕਾਪੀ ਹੈ। ਕਹਿੰਦਾ ਨਹੀਂ ਤੂੰ ਹੁਣ ਡੁਪਲੀਕੇਟ ਪਾਸਪੋਰਟ ਬਣਾਇਆ। ਪਹਿਲਾਂ ਪਤਾ, ਮੈਂ ਕਿਹਾ ਤੈਨੂੰ ਕਿਹਨੇ ਕਿਹਾ? ਕਹਿੰਦਾ ਮੈਨੂੰ ਆਹ ਮਾਈਗ੍ਰੇਸ਼ਨ ਦੱਸਿਆ, ਮਾਈਗ੍ਰੇਸ਼ਨ ਨੇ ਪਾਸਪੋਰਟ ਵੀ ਉਹ ਫੜਾ ਤਾ ਮੈਨੂੰ, ਕਹਿੰਦੇ ਆਹੀ ਨਾ ਆਹ ਪਾਸਪੋਰਟ ਤੇਰਾ। ਤੁਹਾਡੇ ਕੋਲ ਫੋਟੋ ਆਈ ਸੀ ਉਸ ਪਾਸਪੋਰਟ ਦੀ, ਤੇ ਉਹਨਾਂ ਕੋਲ ਪਾਸਪੋਰਟ ਹੀ ਸੀ? ਪਾਸਪੋਰਟ ਹੀ ਆ ਗਿਆ, ਯਾਨੀ ਕਿ ਫਿਰ ਉਹ ਪਤਾ ਲੱਗ ਗਿਆ ਕਿ ਵੀ ਏਜੰਟ ਨੇ ਕਰਾਇਆ ਹੈ। ਫਿਰ ਉਹ ਫਿਰ ਅਫਗਾਨੀ, ਮੈਂ ਚੁੱਪ ਰਹਿ ਗਿਆ, ਫਿਰ ਅਫਗਾਨੀ ਅਫਗਾਨਿਸਤਾਨ ਵਾਲੇ ਨੇ ਵੀ ਦੱਸੀ ਸਾਰੀ ਗੱਲਬਾਤ। ਉਹਨੇ ਬਾਅਦ 'ਚ ਦੱਸੀ, ਕਹਿੰਦਾ ਵੀ ਇੱਦਾਂ ਹੀ ਕਰਦੇ ਏਜੰਟ, ਬੰਦਾ ਭਾਵੇਂ ਆਪਣਾ ਹੀ ਹੋਵੇ, ਪੈਸੇ ਮਾਂਜਣੇ ਹੁੰਦੇ ਇਹਨਾਂ ਨੇ, ਇਹਨਾਂ ਨੇ ਪੁਲਿਸ ਨੂੰ ਫੜਾ ਜਾਣਾ, ਅੱਧੇ ਪੈਸੇ ਆਪ ਖਾਂਦੀ ਆ, ਅੱਧੇ ਪੈਸੇ ਮਾਈਗ੍ਰੇਸ਼ਨ ਖਾਂਦੀ ਆ। ਹਾਂਜੀ ਹਾਂਜੀ, ਉਹਨਾਂ ਨੇ ਕਿਹਾ ਕਿ ਛੱਡ ਦਿੰਦੇ ਹਾਂ $1500 ਦਿਓ। ਮੈਂ ਕਿਹਾ ਠੀਕ, ਮੈਂ ਫਿਰ ਚੁੱਪ ਨਹੀਂ ਆਏ, ਕਹਿੰਦਾ $1500 ਤੁਹਾਨੂੰ ਛੱਡ ਦਾਂਗੇ, ਬਸ ਕੋਈ ਗੱਲ ਨਹੀਂ। ਉਹ ਬਾਅਦ 'ਚ ਇੱਕ ਵੱਡਾ ਅਫਸਰ ਆ ਗਿਆ, ਉਹਨੇ ਪਾਸਪੋਰਟ ਫੜਿਆ, ਅਤੇ ਕੋਈ ਗੱਲ ਨਹੀਂ, ਉਹ ਕਦੇ ਸਰਚ ਮਾਰਿਆ ਨੈੱਟ 'ਤੇ, ਉਹ ਪਾਸਪੋਰਟ ਬੰਦ ਨਹੀਂ ਹੋਇਆ ਹੈਗਾ, ਜਿੱਦਾਂ ਪੁਰਾਣੇ ਪਾਸਪੋਰਟ ਬੰਦ ਹੋ ਜਾਂਦੇ ਆ ਉੱਥੇ, ਅਤੇ ਉਹ ਫਿਰ ਗਾਂਹ ਫਿਰ ਲੋਕ ਵਰਤਦੇ ਰਹਿੰਦੇ, ਇੱਦਾਂ ਜਾਂਦੇ ਦੋ ਨੰਬਰ ਦੇ ਵਿੱਚ ਵਰਤ ਲੈਂਦੇ ਆ। ਉਹ ਪਾਸਪੋਰਟ ਬੰਦ ਨਹੀਂ ਹੋਇਆ ਜਦੋਂ ਉਹਨੇ ਸਰਚ ਮਾਰਿਆ, ਅਤੇ ਉਹ ਕੋਈ ਅੱਤਵਾਦੀ ਰੱਬੀ ਜਾਣਦਾ, ਕਹਿੰਦੇ ਅੱਤਵਾਦੀ ਆ, ਤੂੰ ਅੱਤਵਾਦੀ ਆ, ਤੂੰ ਆਹ ਪਾਸਪੋਰਟ ਚੱਕਿਆ, ਤੂੰ ਇਹ ਤੇਰੇ ਲੱਭਦੇ ਪਏ ਅਸੀਂ। ਛੋਟੇ ਪਾਸੇ ਹਟ ਗਏ, ਜਿਨ੍ਹਾਂ ਨੇ ਗੇਮ ਪਾਉਣੀ ਸੀਗੀ ਉਹ ਡਰ ਗਏ, ਜਿਹੜੇ ਮਾਈਗ੍ਰੇਸ਼ਨ ਨਾਲ ਰਲੀ ਸੀ $1500 ਕਰਕੇ ਗੇਮ ਖੇਡੀ ਸੀਗੀ, ਇੱਥੇ ਗੱਲ ਹੀ ਹੋਰ ਕੁਝ ਨਹੀਂ। ਉਹ ਫਿਰ ਵੱਡਾ ਅਫਸਰ ਆ ਗਿਆ, ਉਹ ਜਿਹਨੇ ਸਰਚ ਮਾਰਿਆ, ਉਹ ਫਿਰ ਕੰਮ ਦੂਜਾ ਨਿਕਲਿਆ, ਉਹ ਡਰ ਗਏ। ਉਹਨਾਂ ਨੇ ਉਹਨਾਂ ਨੂੰ ਕਦੇ ਪੁੱਛਿਆ, ਉਹ ਤੁਹਾਨੂੰ ਪਤਾ ਆਪਣੇ ਬੰਦੇ ਵਿੱਚ ਰਲੇ ਮਿਲੇ ਫਿਰ ਨਹੀਂ ਗੱਲ ਬਣਦੀ, ਉਹ ਗੱਲਬਾਤ ਹੋਈ, ਚੁੱਪ ਹੋ ਗਏ। ਉਹ ਤਾਂ ਮੈਨੂੰ ਲੱਭੀ ਨਹੀਂ ਪਰ ਵੀ ਜਿਹੜੇ ਮੈਨੂੰ ਫੜ ਕੇ ਲਿਆਉਂਦਾ, ਉਹ ਹੋਰ ਹੀ ਗੱਡੀਆਂ ਭਾਅ ਜੀ, ਛੋਟਾ ਜਿਹਾ ਦਫ਼ਤਰ ਸੀਗਾ, ਮੀ ਤੁਹਾਨੂੰ ਉਹ ਜ਼ਰਾ ਵੱਡਾ ਨਹੀਂ ਸੀਗਾ, ਪਰ 15 ਮਿੰਟਾਂ ਦੇ ਵਿੱਚ ਗੱਡੀਆਂ ਹੀ ਗੱਡੀਆਂ, ਪ੍ਰੈਸ ਆ, ਪ੍ਰੈਸ ਵਾਲੇ ਆ ਗਏ, ਪ੍ਰੈਸ ਵਾਲਿਆਂ ਨੂੰ ਲੱਗੇ ਤਾਂ ਨਹੀਂ ਲੱਗਣ ਦਾ ਕਿਉਂਕਿ ਪੁਲਿਸ ਦਾ ਯਾਰੀ ਉੱਥੇ ਜੋਰ ਆ, ਕਦੀ ਕੋਈ ਅਫਸਰ ਕੋਈ ਫੋਟੋ ਖਿੱਚੀ ਜਾਵੇ, ਕੋਈ ਸੈਨ ਕਰਾਈ ਜਾਵੇ ਪੇਪਰਾਂ ਦੇ ਉੱਤੇ, ਮੈਨੂੰ ਕੋਈ ਸਮਝ ਨਹੀਂ ਲੱਗਦੀ ਇਹ ਹੋ ਗਈ ਆ ਮੇਰੇ ਨਾਲ। ਫਿਰ ਜੀ ਹੌਲੀ ਹੌਲੀ ਸ਼ਾਮਾਂ ਪੈ ਗਈਆਂ, ਸ਼ਾਮਾਂ ਪੈ ਗਈਆਂ, ਅਤੇ ਫਿਰ ਹੌਲੀ ਹੌਲੀ ਰਸ਼ ਘੱਟ ਗਿਆ, ਰਸ਼ ਘੱਟ ਗਿਆ, ਅਤੇ ਆ ਗਏ ਮੇਰੇ ਕੋਲ, ਪੈ ਗਏ ਆ ਗਏ, ਅਤੇ ਅਫਗਾਨਿਸਤਾਨ ਦਾ ਟਰਾਂਸਲੇਟਰ ਵੀ ਲੈਂਦਾ, ਕਹਿੰਦੇ ਤੂੰ ਇਹ ਬੰਦਾ? ਮੈਂ ਕਿਹਾ ਦੇਖ ਲਓ, ਦੇਖੀ ਫੋਟੋ, ਨਾ ਸ਼ਕਲ ਮੈਚ ਕਰਦੀ ਨਾ ਕੁਛ ਮੈਚ ਕਰਦਾ। ਕਹਿੰਦੇ ਅਸੀਂ ਸਾਨੂੰ ਇਹ ਨਹੀਂ ਕਹਿੰਦੇ, ਪੁਆਇੰਟ ਇਹ ਤੇਰਾ ਪਾਸਪੋਰਟ ਆਇਆ ਤੋਂ ਤੂੰ ਉਹਦਾ ਬੰਦਾ ਆ, ਪਾਸਪੋਰਟ ਤੇ ਤੁਹਾਡੇ ਕੁਦਾ। ਮੈਂ ਕਿਹਾ ਮੈਨੂੰ ਏਜੰਟ ਨੇ ਬਣਾਇਆ? ਕਹਿੰਦੇ ਨਹੀਂ ਨਹੀਂ, ਪੁਆ ਜਿੱਦਾਂ ਏਜੰਟ ਨੇ ਬਣਾਇਆ, ਕਹਿੰਦਾ ਏਜੰਟ ਜ਼ਰੂਰੀ, ਕਹਿੰਦਾ ਅੱਤ ਵਧੀਆ ਪਾਸਪੋਰਟ ਏਜੰਟ ਤੋਂ ਆ ਹੀ ਨਹੀਂ ਸਕਦਾ। ਏਜੰਟ ਤੇ ਨਹੀਂ ਆਉਂਦੇ ਵੀ ਏਜੰਟ ਨੇ ਤੁਹਾਡੇ ਨਾਲ ਗਲਤ ਕੀਤਾ, ਉਹ ਏਜੰਟ ਵਾਲੇ ਪਾਸੇ ਨਹੀਂ ਆਉਂਦੇ ਭਾਈ, ਏਜੰਟ ਵਾਲੇ ਪਾਸੇ ਤਾਂ ਨਹੀਂ ਹੁੰਦੇ ਇਹ, ਕਿਉਂਕਿ ਉਹ ਵੱਡਾ ਕੇਸ ਬਣ ਗਿਆ ਸੀ ਅੱਤਵਾਦੀ ਹਾਈ ਲੈਵਲ 'ਤੇ। ਕੁਛ ਉਹ ਬੰਦਿਆਂ ਨੇ ਕਿਹਾ ਤਾਂ ਕਿ ਇੱਦਾਂ, ਉਹ ਕਹਿੰਦੇ ਤੂੰ ਫਿਰ ਉਹਦੀ ਆਈ ਡੀ ਯੂਜ਼ ਕਰਕੇ ਕੋਈ ਪੈਸੇ ਪੂਸੇ ਕੱਢਣਾ ਆਇਆ ਹੋਊਗਾ, ਯਾਨੀ ਕਿ ਉਹਨੇ ਫਸਾਉਣਾ ਹੈਗਾ ਨਹੀਂ, ਉਹਨੂੰ ਲੱਭਦਾ ਨਹੀਂ ਸੀਗਾ ਪਿਆ ਪਰੂਫ, ਕਾਫੀ ਟਾਈਮ 'ਚ ਉਹ ਬੰਦੇ ਦੇ ਪਿੱਛੇ ਲੱਗੇ ਸੀਗੇ, ਉਹ ਹਜੇ ਤੱਕ ਨਹੀਂ ਬੰਦਾ ਲੱਭਦਾ ਸੀਗਾ। ਮਾੜੀ ਕਿਸਮਤ ਕਿਤੇ ਮੇਰੀ ਸੀਗੀ, ਬਸ ਉਹ ਚੱਕਰ ਪੈ ਗਿਆ ਭਾਅ ਜੀ, ਅਤੇ
समझ नहीं लगती, कोई सुनता ही नहीं गलबात उत्थे। लै भी एंड ते जाके भाजी ना भाषा रली ना कुछ, तो एंड ते जाके फिर उन्हां दी गल मुक्की। एक कहिंदा उन्हें फिर दस्या कहिंदा कि यह आर्मी पासपोर्ट बनाउंदी आ। मैं कहा ठीक है, तू एक गवाही देनी आर्मी वाले के खिलाफ कि तेरा पासपोर्ट उन्हें बनाया। उसने कहा कि साडी आर्मी के खिलाफ गवाही देनी। हां, आर्मी के खिलाफ पुलिस नहीं, माइग्रेशन वाला बंदा ही उन्हें कहा। हाँ जी हाँ जी, कहिंदे कि पुलिस वाले और आर्मी के खिलाफ तू गवाही देनी है, गवाही दे रहे तेनों डिपोर्ट कर देना। मैं कहा मैं कोई गवाही दवाई, मेरे मैं जी जगह का पता ही नहीं गा, बस मैंने तो घर बैठे बैठे मेरा पासपोर्ट बन गया। मैंने की पता हूँ, मैं हूँ बैड से सुता पाया हाँ, तो सवेरे उठ के पासपोर्ट बन गया मेरे को आ जाए। मैंने की पता कि कितों बन के आया, या फिर बंदा गया हो दफ्तर से फिंगर दिते हूँ, फोटो कराइया हूँ, बंदा लै जाता कि हाँ भी आह दफ्तर से मेरा पासपोर्ट बनया। मैं किसी दफ्तर गया नहीं, मैंने बस फोटो दी, उन्हें फोटो लाई थी जरूर मेरी, खिंच के लैके गया है ठीक है कैमरे तो। आह गलबात हुई, वो जी नहीं मनी उन्होंने गल, कहते कोई गल नहीं। वो फिर जरा भसूड़ी पै गई, क्योंकि फिर रौला जरा पै गया है, तो कहते तू आर्मी खा गवाई दे। मैं मैं नहीं देनी, कहते कोई गल नहीं, साढ़े को कुत्ते भी बोलते हैं। फिर भाई अगले दिन फिर उन्होंने प्रमाण से ले लिया, प्रमाण से ले लिया, तो आ पंजा रख रखन होंगे हाथ रखे, तो पत्तियां ही कस दतियां, यानी कि उंगलां बनतियां। आ देखो हजे भी जखम न, यानी कि यह भाई मैं कल हूँ जेल के हालात ही बहुत माड़े, बहुत गंदी जेल थी, पानी चजदा नहीं, कुछ नहीं है, बुरे हालात। आ नू पड़ दते सारे, देखो हजे भी डोंगू जेड़े ना ये ठीक हो गए आ, ये नू जे ना ये जिदा कहते नू छेती बहार आ जाते, ये भाजी घट्टो घट्ट नहीं ना सत सत महीने लग गए नूं, इस तरीके पट्टे ही उन्होंने। हाँ जी हाँ जी, टेपा जानी पत्तियां है उंगला दे के कस देंगे, ओला पूरी उंगला टैट हो जाए। फिर ब्लेड मार के कला कला नूं उन्होंने पट्टिया अंगूठिया दोहां नूं छड्ड के, टॉर्चर कीता। हाँ जी, नूं पड़ दते। फिर एक होर भाजी टेप जी, टेपा ही आई भाजी, कुछ तकरीबन बिल्कुल हल्कियां ही आई, जानी कि इदा होंदे नी चमड़ा टाइप, वो भाजी आ झमड़ा दिला दी उन्होंने, अलखा चमकियां नहीं आंदियां ही तां नूं करके। हाँ जी, उस तरीके लाइया इधर उधर ला दी, इधर भी लाए थले भी ला दी अखा चमके। तो भाई लाइट सी एक, वो लाइट जी लिया गोल गोल जी ही टैप की गड़बी टैप, वो रोशनी बहुत हैगी, फिर कोल लिया बहुत ज्यादा दर्द होंगी, चमकियां नहीं आदि, वह लाइट सीधी अखा च पीती है, शरीर कंबना शुरू हो गया, वाइब्रेशन करना शुरू हो गया, तो नक् चो भी खून आया हूं लग पाया, पर नक् के एक सैड तो खून आया है, तो फिर उधर रूम दे दिता, फिर दूजी सैड तो आया, फिर उन्होंने कड ही दिता, फिर खून साफ करी जाते, टोर्चर कर नहीं हटते हैं। बीबी लो हो गया, बीबी लो हो गया, तो टीका लिया उन्होंने बह से लाया, एलर्जी जी जानी जिदा शरीर गर्म जहा हों, फिर बंदा एनर्जी खत्म होती है, टीका ला देंगे ओला, फिर एन कंडे तो होता, फिर उन्होंने टोर्चर करना शुरू कर दिता। टोर्चर कर कुर्सी जानी नंगे पैर पैर तो नंगा कर लिया, तो सिल्वर जी थले प्लेट लगी आ, कुर्सी जी बनी आने जानी कि मेरी आ जी चीजा, तो आ जी चीजा ला के बेल्ट आई, तो इदा बन दिता उन्होंने, वो थले जी मशीन वो झटका दी है, ओला मोहरा खिंच रही खिंच होंगे है, बुरा हाल है, इतों लैके सिर तो थले खिंच पी, इन्ना क बुरा हाल सी उ। मैं क्या भी दर्द बर्दाश्त तो बहर हो गई ही पहले ही, मैं क्या भी इदा करो तुम जो करना करो, मैं कतल किया तो मैं कतल ही किया, जो तुम कहो मैं उदा ही करूँ, जो तुम कह दो जो कतल भी कहो तो मैं मनन तैयार मनूंगा, बस आ जा फिर मैं मार दो, तो जा फिर वह फिर अफगानिस्तान वाला ट्रांसलेटर उन्होंने बहर कर दिता है, फिर उन्होंने मैं कि समझा, क्योंकि मैंने इंग्लिश भी नहीं आती है, इंग्लिश उन्होंने भी घट आती, रशियन बोलते हैं वो भी, वो भाजी चार बजे आया, ग्यारह बजे का गया, चार बजे आया, वो चार बजे तक टोर्चर किया उन्होंने पूरा, फिर उन्होंने जो टोर्चर किया, फिर वो आया, तो फिर मैं क्या भी मैं गवाही देने तैयार हाँ। फिर भाजी उन्होंने कोर्ट करा गल भी करते, मैं पता लगा कि जख्मों के लून वगैरह भी पाते होंगे। हाँ जी भाजी, वो पता की गल, जो हूँ बंदा कई पेपर यहोजे थे जिन्होंने यानी कि सैन नहीं करता है मैं है, क्योंकि वो यह गलबात होंगी, मैं अफगानिस्तान वाले ने जो गया है उन्होंने मैंने कह दिता ही, कहता भी जो लाल लाल कलर के पेपर नहीं होंगे, कहना उत्ते सैन ना करी, तो वह फिर हूँ नहीं हटते है, फिर वह फिर उन्होंने टोर्चर जी टोर्चर वाले कमरे से बहर कट के लिया है उन्होंने, तो वो फिर हूँ तरह तरह चीज़ा वरत रहे, नहीं मैं करना सहन, वो थोड़ी कहने मैं नहीं सहन करने, तो नहीं उस वे टकट होंगे है, वो उन्होंने बस तरीके उन्होंने बहुत उत्तर भाई जानवर मझ कहते ना, कहते कुत्ता भी इन्होंने को हों, कुत्ते का टोर्चर, कुत्ता भी जवान की भाषा में बोलना पता, यह टोर्चर करते हैं उन्होंने बहुत तरीके आ। अफगान जो ट्रांसलेटर कहा कि मैं मनने को तैयार हाँ भाई, मैं पीठ तो बहर हो गया मेरे तो, हूँ पीठ तो बहर हो गया, तो मैं तैयार हाँ। उन्होंने फिर उन्होंने भाजी मैंने कोर्ट भी कोर्ट से खड़िया उन्होंने तकरीबन दस बजे ला, दस साढ़े दस बजे
ਕੋਰਟ 'ਚ ਖੜਿਆ, ਉਹਨਾਂ ਨੇ ਵੀਲ ਚੇਅਰ 'ਚ ਪਾ ਕੇ ਖੜਿਆ, ਤੁਰਿਆ ਨਹੀਂ ਭਾਜੀ, ਹਾਂ ਪੈਰ ਵੀ ਸੁੱਜ ਗਏ ਗੇ ਤੇ ਇੱਕ ਗੋਡਾ ਕੱਢ ਦਿੱਤਾ ਸੀਗਾ, ਗੋਡਾ ਉਹ ਚੱਪਣੀ ਚੱਪਣੀ ਪਤਾ ਗੱਲ ਉਹ ਹੈਗਾ ਇਹਨਾਂ ਦਾ ਪਤਾ ਕਿੱਦਾਂ, ਜਿੱਦਾਂ ਹੁਣ ਕੋਈ ਵੀ ਜਿੱਦਾਂ ਕੋਈ ਕੈਦੀ ਹੋ ਗਿਆ ਉਹਨੂੰ ਜਦੋਂ ਵੀ ਹੁਣ ਸਾਡੀ ਜੇਲ੍ਹ ਦੇ ਵਿੱਚ ਕੋਈ ਕੈਦੀ ਹੈ ਨਾ ਕੋਈ ਸੀਗਾ ਜਿਹੜਾ ਜਿਹੜੀ ਜੇਲ੍ਹ 'ਚ ਮੈਂ ਸੀ ਉਦੋਂ ਕਿਸੇ ਦਾ ਰਿਕਾਰਡ ਹੀ ਨਹੀਂ ਹੁੰਦਾ ਸੀਗਾ, ਹਾਂ ਜੇ ਕੋਈ ਹੈਗੇ ਆ ਕੋਈ ਹੈਗਾ ਰਿਕਾਰਡ ਵਾਲਾ ਜੇ ਕਿਤੇ ਉਹਨੂੰ ਖੜਨਾ ਹੁੰਦਾ ਹੈ ਨਾ ਉਹਦਾ ਭਾਜੀ ਇੱਕ ਜਿਹੜਾ ਸੱਜੀ ਲੱਤ ਦਾ ਗੋਲ ਜਿਹੜਾ ਚੱਪਣੀ ਉਹ ਕੱਢ ਦਿੰਦੇ ਸੀ, ਚੱਪਣੀ ਕੱਢ ਦੇਣੀ ਉਹਨਾਂ ਨੇ ਕਿ ਫੇਰ ਲੈ ਕੇ ਜਾਣਾ ਕੋਈ ਚੱਕਰ ਨਹੀਂ, ਉਹਨਾਂ ਜ਼ਿਆਦਾ ਸਿਕਿਉਰਿਟੀ ਨਹੀਂ ਜਾਂਦੀ ਹੁੰਦੀ ਚੱਪਣੀ ਕੱਢ, ਹਾਂ ਇਹ ਇਹਨਾਂ ਨੂੰ ਮੈਂ ਕਿਉਂਕਿ ਇਹ ਨਹੀਂ ਗੱਲ ਉੱਥੇ ਕੁਛ ਹੈਗਾ ਸੀ ਕਹਿੰਦੇ, ਇੱਕ ਪੋਸ਼ਨ ਹੈਗਾ ਸੀ ਕਹਿੰਦੇ ਉੱਥੇ ਜਿਹੜੇ ਦੂਸਰਾ ਪੋਸ਼ਨ ਸੀਗਾ ਦੱਸਦੇ ਸੀਗੇ ਕਹਿੰਦੇ ਉੱਥੇ ਹੈਗੇ ਆ ਬੰਦੇ, ਜਾਣੀ ਕਿ ਉਹਨਾਂ ਦੇ ਰਿਕਾਰਡ ਹੈਗੇ ਆ ਜੇਲ੍ਹ ਦੇ ਵਿੱਚ, ਜਾਣੀ ਕਿ ਉਹ ਗੌਰਮੈਂਟ ਨੂੰ ਪਤਾ ਕਿ ਇਹ ਬੰਦੇ ਹੈਗੇ ਆ ਅਤੇ ਉਹਨਾਂ ਨੂੰ ਸਜ਼ਾ ਹੋਈ ਆ, ਉਹਨਾਂ ਨੂੰ ਜੋ ਕੋਈ ਇਲਾਜ ਕਰਾਉਣ ਲੈ ਕੇ ਜਾਣਾ ਹੁੰਦਾ ਜਾਂ ਫਿਰ ਕੋਈ ਖੂਨ ਕੰਟੈਕਟ ਕਰਨਾ ਹੁੰਦਾ ਉਹਦੇ ਗੋਡਾ ਕੱਢ ਦਿੰਦੇ ਆ, ਗੋਡਾ ਕੱਢ ਦਿੰਦੇ ਆ, ਚੱਪਣੀ ਕੱਢੀ ਸੀਗੀ ਉਦੋਂ ਕਿਉਂਕਿ ਤੋੜ ਤੇ ਨੀ ਪਤਾ ਹੀ ਲੱਗਾ ਅੱਖਰ ਜਦੋਂ ਹੈ ਨਾ ਦੂਜੀ ਵਾਲੀ ਲਾਈਟ ਲਾਈ ਜਦੋਂ ਝਟਕੇ ਲਾਉਂਦੇ ਫਿਰ ਤਾਂ ਮੈਂ ਇੰਨਾ ਹੋ ਗਿਆ, ਕਹਿੰਦਾ ਬਾਬੀ ਹਨੇਰਾ ਆ ਗਿਆ ਅੱਖਰ ਦੇ ਵਿੱਚ, ਫਿਰ ਬੜਾ ਕੁਛ ਕੀਤਾ ਪਲ ਸਰੀਰ ਜਿਹੜੇ ਕਹਿੰਦੇ ਨੇ ਬਸ ਜਵਾਬ ਦੇ ਗਿਆ ਸੀ, ਮੇਰਾ ਦਿਮਾਗ ਵੀ ਜਾਣੀ ਕਿ ਕੰਮ ਕਰਨਾ ਛੱਡ ਗਿਆ ਸੀਗਾ, ਬਸ ਇੰਨੀ ਦਿਲ ਦੇ ਵਿੱਚ ਗੱਲ ਆਉਂਦੀ ਸੀਗੀ ਕਿ ਜੋ ਤੁਸੀਂ ਕਹੋਗੇ ਉਹ ਮੈਂ ਕੀਤਾ, ਜੋ ਤੁਸੀਂ ਕਹੋਗੇ ਉਹ ਮੈਂ ਕੀਤਾ, ਬਸ ਆਹੀ ਦਿਲ 'ਚ ਇੰਨਾ ਮਾੜਾ ਸੀਗਾ। ਕੋਰਟ ਦੇ ਵਿੱਚ ਕੀ ਹੋਇਆ? ਕੋਰਟ ਦੇ ਵਿੱਚ ਜੀ ਉਹ ਫੇ ਅਫਗਾਨਿਸਤਾਨ ਵਾਲਾ ਮੇਰੇ ਲੱਗ ਗਿਆ, ਕਹਿੰਦਾ ਕੀ ਕਰਨ ਲੱਗਾ ਤੂੰ, ਮੈਂ ਕਿਹਾ ਹੁਣ ਗਵਾਹੀ ਦੇਣੀ ਪੈਣੀ ਆ, ਉਹ ਕਹਿੰਦਾ ਵੀ ਚੱਲ ਤੂੰ ਜਵਾਨ ਅਸੀਂ ਜਾਣਦੇ ਇੱਕ ਦੂਜੇ ਦੀ, ਚੱਲ ਵੀ ਅੱਲਾ ਦੇ ਬੰਦੇ ਆ ਉਹਨੇ ਚੰਗਾ ਸੀਗਾ, ਕਹਿੰਦਾ ਤਰਸ ਹੁੰਦਾ ਯਾਰ ਮੈਨੂੰ ਅਤੇ ਯਾਰ ਜੇ ਤੂੰ ਗਵਾਹੀ ਦੇ ਤੀ ਨਾ ਤੈਨੂੰ ਉਸੇ ਵੇਲੇ ਯਾਰ ਇਹ ਮਾਫੀਆ ਰਾਜ ਆ ਆਰਮੀ ਵਾਲਿਆਂ ਨੇ ਗੋਲੀ ਮਾਰ ਦੇਣੀ ਤੈਨੂੰ, ਕਹਿੰਦੇ ਸੀਗੇ ਆਰਮੀ ਦੇ ਖਿਲਾਫ ਗਵਾਹੀ ਦੇ ਵੀ ਆਰਮੀ ਨੇ ਪਾਸਪੋਰਟ ਤੈਨੂੰ ਬਣਾ ਕੇ ਦਿੱਤਾ, ਹਾਂ ਆਰਮੀ ਵਾਲੇ ਬੰਦੇ ਕੋਲ ਬਣਾਇਆ ਜੀ ਆਰਮੀ ਵਾਲੇ ਬੰਦੇ ਨਾਲ ਮਿਲਿਆ ਸੀਗਾ ਤੂੰ ਜਾ ਕੇ, ਮੈਂ ਉਹ ਮੈਂ ਕਿਹਾ ਕਿਉਂ, ਕਹਿੰਦੇ ਉਹਨੇ ਗੋਲੀ ਮਾਰ ਦੇਣੀ ਆਰਮੀ ਵਾਲਿਆਂ ਨੇ ਯਾਰ ਤੈਨੂੰ ਉਸੇ ਵੇਲੇ, ਕਹਿੰਦਾ ਮਾਫੀਆ ਰਾਜ ਆ, ਮੈਂ ਫਿਰ ਡਰ ਗਿਆ, ਉਹੀ ਗੱਲ ਹੋਈ ਚਾਰ ਪੰਜ ਗੱਡੀਆਂ ਆ ਗਈਆਂ ਉਹਨਾਂ ਦੀਆਂ, ਉਹ 6.5 ਫੁੱਟ ਦੇ ਉਹਨਾਂ ਨੂੰ ਦੇਖ ਕੇ ਡਰ ਲੱਗੇ ਉਹਨਾਂ ਵੱਲ ਆਰਮੀ ਵਾਲੇ, ਟੈਟੂ ਜੇ ਬਣਾਏ ਉਹਨਾਂ ਨੇ ਅਤੇ ਅੱਡੀਆਂ ਅੱਡੀਆਂ ਰਫਲਾ ਚੱਕੀਆਂ ਉੱਚੇ ਉੱਚੇ ਝੰਡੇ ਲਾਏ ਗੱਡੀਆਂ 'ਚ 4x4 ਗੱਡੀਆਂ, ਉਹ ਜਦੋਂ ਨਿਕਲੇ ਸਾਰਾ ਉਹਨਾਂ ਦੇਖਿਆ ਮੇਰੇ ਵੱਲ ਬਹੁਤ ਗੁੱਸੇ ਨਾਲ, ਮੈਂ ਕਿਹਾ ਲੈ ਵੀ ਆਹ ਤਾਂ ਮਰ ਗਿਆ ਮੈਂ, ਮੈਂ ਕਿਹਾ ਜੇ ਗਵਾਹੀ ਦਵਾਂ ਤਾਂ ਵੀ ਮਰਦਾ, ਜੇ ਨਾ ਦਵਾਂ ਤਾਂ ਵੀ ਮਰਦਾ, ਇਹੋ ਜਿਹੇ ਹਾਲਾਤ ਆ ਗਏ, ਬਸ ਵੀ ਮੈਂ ਆਸ ਛੱਡ ਚੁੱਕਿਆ ਸੀਗਾ, ਫਿਰ ਅੱਧਾ ਕੁ ਘੰਟਾ ਬੈਠੀ ਗੱਲ ਇਹ ਉੱਥੇ ਨਾ ਕੋਈ ਆਪਣੀ ਭਾਸ਼ਾ ਵਾਲਾ ਬੰਦਾ, ਨਾ ਕੋਈ ਉੱਥੇ ਆਪਣਾ ਕੋਈ ਸੁਣਨ ਵਾਲਾ, ਨਾ ਕੋਈ ਬੋਲਣ ਵਾਲਾ ਬੰਦਾ, ਇਕੱਲੇ ਹੀ ਸੀਗੇ ਤੁਸੀਂ? ਬਿਲਕੁਲ ਭਾਜੀ ਬਿਲਕੁਲ ਇਕੱਲਾ, ਅਫਗਾਨਿਸਤਾਨ ਦਾ ਚਲੋ ਉਹ ਡਿਊਟੀ ਨੇ ਟਰਾਂਸਲੇਟਰ ਕਰਨ ਨਿਕਲੇ ਨੇ, ਉਹ ਵੀ ਸਰਕਾਰੀ ਬੰਦੇ, ਉਹਨਾਂ ਪੈਸੇ ਲੈਂਦੇ ਆ ਜੋ ਵੀ ਜੋ ਜੋ ਬੋਲੀ ਜਾਵੇ ਬਸ, ਅਤੇ ਉਹ ਇੰਨੀ ਗੱਲ ਮੈਨੂੰ ਵਧੀਆ ਕਹਿ ਗਿਆ, ਕਹਿੰਦਾ ਕਿ ਸ਼ਹਿਰ ਰੱਬ ਨੇ ਜੋ ਵੀ ਪਰਮਾਤਮਾ ਨੇ ਇੱਕ ਬਣਾਉਣਾ ਸੀਗਾ, ਜੇ ਮੈਂ ਗਵਾਹੀ ਦੇਣਾ ਮੈਂ ਮੈਨੂੰ ਨਾ ਦੱਸਦਾ ਮੈਂ ਗਵਾਹੀ ਦੇ ਦੇਣੀ, ਉਹਨਾਂ ਨੇ ਮਾਰ ਦੇਣਾ ਸੀਗਾ, ਉਹਨਾਂ ਨੇ ਮਾਰ ਦੇਣਾ ਸੀ ਆਰਮੀ ਵਾਲਿਆਂ ਨੇ ਗੋਲੀ ਮਾਰ ਦੇਣੀ ਸੀ ਉਸੇ ਵੇਲੇ, ਆਰਮੀ ਦੇ ਖਿਲਾਫ ਗਵਾਹੀ ਨਹੀਂ, ਮੈਂ ਮੁੱਕਰ ਗਿਆ, ਮੈਨੂੰ ਜੱਜ ਨੇ ਕਿਹਾ ਗਿਆ ਬਈ ਮੇਰਾ ਏਜੰਟ ਨੇ ਬਣਾਇਆ, ਮੈਨੂੰ ਨਹੀਂ ਪਤਾ ਮੈਨੂੰ ਟੋਰਚਰ ਕੀਤਾ ਮੈਂ ਤਾਂ ਮੰਨਿਆ, ਦੇਖੋ ਮੇਰੇ ਹਾਲਾਤ, ਇੰਨੀ ਜਦੋਂ ਗੱਲ ਕੀਤੀ ਅਤੇ ਆਰਮੀ ਖੜੀ ਹੋ ਗਈ ਸਾਰੀ, ਜਦੋਂ ਆਰਮੀ ਖੜੀ ਹੋ ਗਈ ਤਾਂ ਜਿਹੜੇ ਮਾਈਗ੍ਰੇਸ਼ਨ ਵਾਲੇ ਹੈਗੇ ਉਹ ਕੋਈ ਬਸ ਸਾਰਿਆਂ ਨੇ ਰੰਗ ਉੱਡ ਗਏ ਦੇਖ ਕੇ, ਫਿਰ ਤਾਂ ਮੈਨੂੰ ਦੇਖ ਕੇ ਪਤਾ ਲੱਗ ਹੀ ਗਿਆ ਸੀਗਾ ਕਿ ਵਾਕਈ ਗੱਲ ਸਹੀ, ਜੇ ਮੈਂ ਗਵਾਹੀ ਦੇ ਇਹਨਾਂ ਨੇ ਦਿਨਾਂ ਮਾਰ ਸੀਗਾ ਇਹਨਾਂ ਨੇ ਮੈਨੂੰ, ਬਸ ਬਸ ਉਹੀ ਗੱਲ ਹੋਈ ਅਤੇ ਉਹ ਜੱਜ ਵੀ ਦੇਖਿਆ, ਜੱਜ ਵੀ ਸਹਿਮ ਗਿਆ, ਚਲ ਫਿਰ ਵੀ ਜੱਜ ਨੇ ਸਿਆਣ ਕਰ ਦਿੱਤੇ, ਇਹਦੇ ਵਿੱਚ ਆਰਮੀ ਦਾ ਕੋਈ ਹੱਥ ਨਹੀਂ ਗਾ, ਅਤੇ ਮੈਨੂੰ ਅੱਤਵਾਦੀ ਜਾਣੀ ਕਿ ਅੱਤਵਾਦੀ ਪ੍ਰੂਫ ਰਫ ਲਾਇਆ ਸੀ ਉਹਨਾਂ ਨੇ, ਪਤਾ ਨਹੀਂ ਕਿੱਥੋਂ ਲਿਆ ਲਿਆ ਕੇ ਉਹਨਾਂ ਨੇ ਮੈਨੂੰ 7 ਸਾਲ ਦੀ ਸਜ਼ਾ ਕਰਤੀ, 7 ਸਾਲ ਦੀ ਸਜ਼ਾ ਕਰਤੀ, ਅਤੇ ਉਹ ਜਿਹੜਾ ਅਫਸਰ ਸੀ ਉਹਦਾ ਨਾਮ ਵਿਕਟਰ ਆ ਬਾਈ, ਬੜਾ ਮਸ਼ਹੂਰ ਆ ਯੂਕਰੇਨ 'ਚ, ਵਿਕਟਰ ਕਹਿੰਦੇ ਇਹਨੂੰ, ਉਹ ਬਾਈ ਬੜਾ ਫੇਮਸ ਬੰਦਾ ਆ, ਮੈਂ ਅੰਦਰ ਵੀ ਸੁਣਦਾ ਰਿਹਾ ਉਹਦੀਆਂ ਕਿ ਉਹਦੇ ਨਾਂ 'ਤੇ ਫਿਲਮਾਂ ਵੀ 2-3 ਬਣੀਆਂ, ਜਿਹੜੀ ਬੰਦਾ ਬਹੁਤ ਵਧੀਆ ਐਵੇਂ ਕਹੀ ਆ, ਮੈਨੂੰ ਮਿਲਿਆ ਬਹੁਤ ਘੱਟ ਆ ਮੈਨੂੰ, ਪਰ ਨਹੀਂ ਉਹ ਜਾਂ ਮੈਨੂੰ ਜੇਲ੍ਹ 'ਚ ਜਦੋਂ ਖੜਿਆ ਸੀਗਾ ਉਦੋਂ ਮਿਲਿਆ, ਜਦੋਂ ਜੇਲ੍ਹ 'ਚ ਕੱਢਣਾ ਉਦੋਂ ਮਿਲਿਆ, 2 ਵਾਰੀ ਮਿਲਿਆ ਮੈਨੂੰ ਉਹ ਬੰਦਾ, ਉਹ ਵੀ ਰੱਬ ਰੂਪ ਬਣ ਕੇ ਆਇਆ, ਜਦੋਂ ਤੁਸੀਂ ਜੇਲ੍ਹ 'ਚ ਚਲੇ ਗਏ ਉਹਨਾਂ ਦੀ ਆਰਮੀ 'ਚ, ਫਿਰ ਜਦੋਂ ਤੁਹਾਨੂੰ ਲੈ ਕੇ 7 ਸਾਲ ਦੀ ਸਜ਼ਾ ਹੋ ਗਈ, ਉੱਥੇ ਫਿਰ ਇਹ ਵਿਕਟਰ ਨਾਮ ਦਾ ਜਿਹੜਾ ਤੁਹਾਨੂੰ ਬੰਦਾ ਆ ਕੇ ਮਿਲਦਾ? ਹਾਂਜੀ ਹਾਂਜੀ, ਉਹ ਫਿਰ ਉੱਥੇ ਫਿਰ ਉਹਨੇ ਸੈਨ ਕਰਕੇ ਦੇ ਦਿੱਤੇ, ਕਹਿੰਦਾ ਕਿ ਇਹ ਜਿਹੜਾ ਬੰਦਾ ਆ ਇਹ ਅੱਤਵਾਦੀ ਤਾਂ ਹੈਗਾ, ਹੁਣ ਇਹ ਸਾਡੀ ਸੈਂਟਰ ਜਿਹੜੀ ਆਰਮੀ ਜੇਲ੍ਹ ਉਹਦੇ ਵਿੱਚ ਕੱਟੂਗਾ ਸਜ਼ਾ, ਅਤੇ ਚਲੋ ਉਹ ਉਹੀ ਗੱਲ ਹੋਈ, ਉਹ ਆਪਣੀ ਜੇਲ੍ਹ 'ਚ ਲੈ ਗਿਆ, ਉੱਥੇ ਜਾ ਕੇ ਉਹਨੇ ਕਿਹਾ ਕਿ ਆਹ ਨਰਕ ਸਵਰਗ ਆਹੀ ਆ, ਕਿਉਂਕਿ ਉੱਥੇ ਇੱਕ ਸੀਗਾ ਸ਼੍ਰੀਲੰਕਾ ਦਾ, ਉਹ ਮਾੜੀ ਮਾੜੀ ਹਿੰਦੀ ਬੋਲਦਾ ਸੀਗਾ, ਅਤੇ ਉਹਨੂੰ ਮੇਰਾ ਟ੍ਰਾਂਸਲੇਟਰ ਬਣਾਇਆ, ਕਹਿੰਦਾ ਨਰਕ ਸਵਰਗ ਇੱਥੇ ਆ, ਚਲ ਫਿਰ ਵੀ ਤੂੰ ਜੋ ਕੀਤਾ ਜੋ ਤੇਰੇ ਹੋਣਾ ਮੈਨੂੰ ਪਤਾ, ਕਹਿੰਦਾ ਇੰਨੀ ਗੱਲ ਦਾ ਮੈਨੂੰ ਪਤਾ ਲੱਗਿਆ ਤੂੰ ਅੱਤਵਾਦੀ ਹੈ ਨੀਗਾ, ਜੇ ਕਹਿੰਦਾ ਤੂੰ ਅੱਤਵਾਦੀ ਹੁੰਦਾ ਨਾ ਠੀਕ ਨਾ, ਫਿਰ ਕਹਿੰਦਾ ਤੇਰਾ ਬਾ ਬੁਰਾ ਹਾਲ ਕਰਨਾ ਸੀਗਾ, ਮੈਂ ਕਹਿੰਦਾ ਤੂੰ ਆਹ ਗੱਲ ਆ ਜੇ ਆ ਇੱਥੇ ਨਰਕ ਸਵਰਗ ਇੱਥੇ ਇੱਥੇ ਭੋਗਣਾ ਜੋ ਭੋਗਣਾ ਤੂੰ, ਮੈਂ ਦੇਖ ਵੀ 7 ਸਾਲ ਦੀ ਸਜ਼ਾ ਮੇਰੀ, ਮੈਂ ਬਿਲਕੁਲ ਮੈਂ ਕਿਹਾ ਮੈਂ ਗੱਲ ਹੈ, ਮੈਂ ਕਿਹਾ 7 ਸਾਲ ਦੀ ਸਜ਼ਾ ਆ ਅਤੇ ਮੈਂ ਕੀ ਆ ਮੈਂ 7 ਸਾਲ ਦੀ ਸਜ਼ਾ ਭੁਗਤ ਕੇ ਚੱਲ ਜੂੰਗਾ, ਕੋਈ ਗੱਲ ਨਹੀਂ, ਮੈਂ ਕੋਈ ਗੱਲ ਨਹੀਂ ਜਾਣਾ ਹੀ ਆ
ਮੈਂ ਕਿਹਾ ਹਾਂਜੀ। ਕਹਿੰਦਾ ਇਹਨੂੰ ਦੋ ਸਾਲ ਦੀ ਸਜ਼ਾ ਹੋਈ ਸੀਗੀ ਤੇ ਇਸ ਟਾਈਮ ਕਹਿੰਦਾ 35 ਸਾਲ ਹੋ ਗਏ ਇਹਨੂੰ ਉੱਥੇ ਜੇਲ੍ਹ ਦੇ ਵਿੱਚ। ਸਜ਼ਾ 2 ਸਾਲ ਦੀ 35 ਸਾਲ ਜੇਲ੍ਹ 'ਚ ਕੱਟਤਾ ਮੈਂ ਫਿਰ ਚੁੱਪ। ਮੈਂ ਕਿਹਾ ਕੀ ਆ? ਕਹਿੰਦਾ ਇਹ ਸਾਡਾ ਆ, ਅਸੀਂ ਛੱਡ ਦੇਣੀ ਕਿਸੇ ਨੂੰ। ਮਾਈਗ੍ਰੇਸ਼ਨ ਚੰਗੇ ਸੀਗੇ ਉਹਨਾਂ ਚੱਕ ਕੇ ਮੈਨੂੰ ਗੱਡੀ ਪਾ ਉਹ ਧੂਈ ਫਿਰਦੇ ਸੀਗੇ ਤੇ ਉਹਨਾਂ ਚੱਕਿਆ ਤੇ ਫਿਰ ਮੈਨੂੰ ਇਹ ਵੀ ਗੱਲ ਦੱਸੀ ਕਹਿੰਦਾ ਮੇਰੀ ਗੱਲ ਸੁਣਾ ਤੈਨੂੰ ਅੱਤਵਾਦੀ ਦਾ ਕੇਸ ਬਣਿਆ ਸੀਗਾ ਤੇਰੇ ਉੱਤੇ ਤੂੰ ਜਿਹੜੇ ਸੱਚ ਬੋਲਿਆ ਚਾਹੇ ਜਿੱਦਾਂ ਮਰਜ਼ੀ ਤੇਰੇ ਮੁਸੀਬਤ ਫਿਰ ਵੀ ਤੂੰ ਸੱਚ ਬੋਲਿਆ ਕਹਿੰਦਾ ਇਸ ਕਰਕੇ ਤੈਨੂੰ ਮੈਂ ਆਪਣੀ ਜੇਲ੍ਹ 'ਚ ਲਿਆਉਂਦਾ ਕਹਿੰਦਾ ਜੇ ਦੂਜੀ ਜੇਲ੍ਹ ਜਾਂਦੇ ਉਹ ਉੱਥੇ ਵੀ ਕਹਿੰਦਾ ਹੈਗੇ ਆ ਕਹਿੰਦਾ ਬੰਦੇ ਪਰ ਕਹਿੰਦਾ ਉੱਥੇ ਤੈਨੂੰ ਦੇਣਾ ਮਾਰਤੀ ਉਹਨਾਂ ਨੇ ਬਈ ਉਹ ਜਿੱਦਾਂ ਉਹ ਤੁਸੀਂ ਦੱਸਿਆ ਸੀ ਕਿ ਜੇਲ੍ਹ ਉਹ ਸਮੁੰਦਰ ਦੇ ਹੇਠਾਂ ਬਣਾਈ ਸੀਗੀ ਉਹ ਪੂਰੀ ਪਾਣੀ ਆਸੇ ਪਾਸੇ ਸੀਗਾ ਉਹ ਜੇਲ੍ਹ ਦੇ ਅੰਦਰ ਦੇ ਹਾਲਾਤ ਕਿਵੇਂ ਦੇ ਸੀ ਭਾਜੀ ਮੇਰੇ ਫਿਲਹਾਲ ਤਾਂ ਜਦੋਂ ਮੈਂ ਨਿਕਲਿਆ ਬਾਹਰ ਜਦੋਂ ਮੈਨੂੰ ਦੂਸਰੀ ਗੱਡੀ ਵਿੱਚ ਜੇਲ੍ਹ ਵਾਲੀ 'ਚ ਬਿਠਾਇਆ ਮੈਂ ਦੇਖਿਆ ਆਲੇ ਦੁਆਲੇ ਦਰਿਆ ਟੈਪ ਦੇ ਆਇਆ ਮੈਂ ਕਿਹਾ ਲੈ ਵੀ ਇੱਥੇ ਜੇਲ੍ਹ ਤਾਂ ਕਦੇ ਦੀਦੀ ਨਹੀਂ ਮੈਂ ਕਿਹਾ ਜਾਂ ਫਿਰ ਗੋਤੇ ਗੋਤੇ ਦੇ ਕੇ ਮਾਰਨਗੇ ਸੱਚੀ ਦਿਮਾਗ ਹੀ ਭਾਜੀ ਇਹੋ ਜਿਹਾ ਹੋ ਗਿਆ ਸੱਚੀ ਗੱਲ ਮੈਂ ਹਨਾ ਜਿਹੜੀ ਵੀ ਮੈਂ ਸੀਨ ਦੇਦਾ ਸੁੱਟ ਦੇਣਗੇ ਤੇ ਨਹੀਂ ਭਾਜੀ ਮੈਨੂੰ ਸੱਚੀ ਗੱਲ ਮੌਤ ਹੀ ਨਜ਼ਰ ਆਉਂਦੀ ਚਾਰੇ ਬੰਨੇ ਤੇ ਜਦੋਂ ਮੈਂ ਕਿਹਾ ਮੈਂ ਦੇਖਿਆ ਆਲੇ ਗੋਲ ਜਿਹਾ ਕੋਠਾ ਜਿਹਾ ਆਏ ਤਕਰੀਬਨ ਜਿੱਦਾਂ ਫੁੱਟਬਾਲ ਟਾਈਪ ਦੇ ਡੱਬੀਆਂ ਹਨ ਉਹਨਾਂ ਕੁ ਮੈਂ ਜ਼ਰੂਰ ਦੇਖਿਆ ਮੈਂ ਕਿਹਾ ਜੇਲ੍ਹ ਇੱਥੇ ਕਿਤੇ ਆਇਆ ਦੇਖ ਕੋਠਾ ਦੇਖਿਆ ਮੈਂ ਕਿਹਾ ਇਹ ਤਾਂ ਹੋ ਨਹੀਂ ਸਕਦਾ ਮੈਂ ਕਿਹਾ ਪੱਕਾ ਇਹ ਕੁਛ ਨਾ ਕੁਛ ਕਰਨਗੇ ਬਸ ਨਹੀਂ ਭਲ ਉਹ ਗੱਲ ਹੋਈ ਜਦੋਂ ਗੱਡੀ ਵਿੱਚ ਵੜਿਆ ਉਹਦੇ ਸ਼ੀਸ਼ੇ ਲੱਗੇ ਆਲੇ ਦੁਆਲੇ ਉਹ ਫਿਰ ਅੰਦਰ ਬੂਹਾ ਖੋਲਿਆ ਘੰਟਾ ਕੁ ਗੱਡੀ ਚੱਲੀ ਥੱਲੇ ਨੂੰ ਥੱਲੇ ਨੂੰ ਗਈ ਆ ਜਾਣੀ ਕਿ ਚੜ੍ਹਾਈ ਜਾਣੀ ਕਿ ਕਹਿੰਦੇ ਨੋਰਮਲ ਚੜ੍ਹਾਈ ਦਾ ਪੁਲ ਤੋਂ ਉਤਰੀ ਦਾ ਥੱਲੇ ਘੰਟਾ ਇੱਕ ਹੌਲੀ ਹੌਲੀ ਤੁਰੀ ਗੱਡੀ ਨਹੀਂ ਪਾਣੀ ਉੱਤੇ ਸੀਗਾ ਪਾਣੀ ਤਾਂ ਉੱਤੇ ਰਹਿ ਗਿਆ ਥੱਲੇ ਫਿਰ ਸੁਰੰਗ ਟਾਈਪ ਫਿਰ ਉੱਥੇ ਜਾ ਅੱਗੇ ਆ ਕੇ ਹਰੀਆਂ ਹਰੀਆਂ ਲਾਈਟਾਂ ਆ ਗਈਆਂ ਉੱਥੇ ਫਿਰ ਮੈਂ ਉਤਰਿਆ ਫਿਰ ਮੈਨੂੰ ਉਹਨਾਂ ਲਿਫਟ 'ਚ ਖੜਿਆ ਪਹਿਲਾਂ ਲਿਫਟ ਸਿੱਧੀ ਗਈ ਆ ਫਿਰ ਉੱਥੇ ਲਿਫਟ ਓਪਨ ਹੋ ਗਈ ਫਿਰ ਉੱਥੇ ਨਾਂ ਬੋਲਿਆ ਜਿੰਮੀ ਸ਼ੋ ਮੈਂ ਦੇਖਾਂ ਮੂੰਹ ਵਾਲਾ ਮੈਂ ਕਿਹਾ ਜਿੰਮੀ ਸ਼ੋ ਕੌਣ ਆ ਇੱਥੇ ਉਹ ਮੈਨੂੰ ਸੈਨ ਕਰਾਏ ਉਹਨਾਂ ਨੇ ਫੜ ਕੇ ਕਹਿੰਦੇ ਸੈਨ ਕਰ ਇੱਥੇ ਮੇਰਾ ਬਾਇਓਡਾਟਾ ਜਿੰਮੀ ਸ਼ੋ ਜਿੰਮੀ ਸ਼ੋ ਬਣਾ ਮੈਂ ਉੱਥੇ ਨਾਲੀ ਸ਼ੋ ਫਿਰ ਜਦੋਂ ਅੰਦਰ ਇੰਟਰ ਹੋਇਆ ਜੇਲ੍ਹ ਦੇ ਵਿੱਚ ਫਿਰ ਜਾ ਕੇ ਉਹਨਾਂ ਨੇ ਜਿਹੜਾ ਸ਼੍ਰੀਲੰਕਾ ਵਾਲਾ ਪੁਰਾਣਾ ਸੀ ਉਹਨੇ ਮੈਨੂੰ ਕਿਹਾ ਜਿੰਮੀ ਸ਼ੋ ਮੈਂ ਕਿਹਾ ਭਰਾਵਾ ਮੇਰਾ ਮਨਪ੍ਰੀਤ ਆ ਨਹੀਂ ਕਹਿੰਦਾ ਆਪਣਾ ਨਾਮ ਜਿੰਮੀ ਸ਼ੋ ਹੈ ਮੈਂ ਕਿਹਾ ਉਹ ਕਿੱਦਾਂ ਕਹਿੰਦਾ ਕੌਣ ਸੀ ਅੰਡਰਵਰਲਡ ਮੈਂ ਕੰਮ ਮੈਂ ਭਰਾਵਾ ਰੱਬ ਦਾ ਵਾਸਤਾ ਹੋਏ ਅੰਡਰਵਰਲਡ ਤਾਂ ਮੈਂ ਕਿਹਾ ਮੈਂ ਸੁਣੀ ਫਿਰ ਪਹਿਲੀ ਵਾਰੀ ਉਹ ਵੀ ਫਿਲਮਾਂ ਫਿਲਮਾਂ ਦੇਖਿਆ ਭਾਜੀ ਅੰਡਰਵਰਲਡ ਤਾਂ ਸਾਡੀ ਮੈਂ ਸੱਚੀ ਗੱਲ ਮੈਂ ਪਰੇਸ਼ਾਨ ਹੀ ਬਹੁਤ ਜ਼ਿਆਦਾ ਹੋ ਗਿਆ ਸੀ ਉਹ ਜੀ ਫਿਰ ਜੇਲ੍ਹ ਦੇ ਵਿੱਚ ਕਹਿੰਦਾ ਕੋਈ ਗੱਲ ਨਹੀਂ ਆਪ ਜਬ ਜਬ ਰਹੇਗੇ ਨਾ ਇੱਧਰ ਆਪਕੋ ਸਭ ਕੁਛ ਮਨ ਪੜ ਜਾਏਗਾ ਵੀ ਅੱਛਾ ਹੈ ਕੋਈ ਬਾਤ ਨਹੀਂ ਟੈਨਸ਼ਨ ਮਤਲਬ ਹੌਂਸਲਾ ਰੱਖੋ ਚਲੋ ਠੀਕ ਆ ਹੌਂਸਲਾ ਫਿਰ ਉਹ ਫਿਰ ਵਿਕਟਰ ਆ ਗਿਆ ਕਹਿੰਦਾ ਜੇਲ੍ਹ ਘੁੰਮ ਦੋ ਦਿਨ ਤੈਨੂੰ ਘੁੰਮਾਵਾਂਗੇ ਜਿਹੜਾ ਏਰੀਆ ਤੈਨੂੰ ਲੱਗਦਾ ਵਧੀਆ ਨਾ ਬੈਸਟ ਉਹ ਏਰੀਆ ਤੈਨੂੰ ਜਗ੍ਹਾ ਮਿਲੂਗੀ ਤੈਨੂੰ ਆਹ ਕਾਹ ਸੁਵਿਧਾ ਤੈਨੂੰ ਦਊਂਗਾ ਇੱਕ ਤੇਰੀ ਖੁਆਇਸ਼ ਪੂਰੀ ਕਰਨੀ ਜਿਹੜੀ ਮਰਜ਼ੀ ਮੈਂ ਖੁਆਇਸ਼ ਤਾਂ ਮੇਰੀ ਇੱਕੋ ਹੀ ਆ ਮੈਂ ਮਾਂ ਪਿਓ ਨਾਲ ਗੱਲ ਕਰਨੀ ਤਾਂ ਮੈਂ ਘਰ ਜਾਣਾ ਜੇ ਤੂੰ ਪੂਰੀ ਕਰ ਸਕਦਾ ਠੀਕ ਹੈ ਨਹੀਂ ਤਾਂ ਤੂੰ ਜਾ ਮੈਂ ਕਿਹਾ ਮੈਨੂੰ ਤੇਰੀ ਲੋੜ ਨੀਗੀ ਉਹ ਹਾਲਾਤ ਹੀ ਇਹੋ ਜਿਹੇ ਬਣ ਗਏ ਸੀ ਫਿਰ ਵੀ ਹੁਣ ਨਵਾਂ ਨਵਾਂ ਗਿਆ ਘਰ ਵੱਲ ਤਾਂ ਝੁਕਾ ਸੀਗਾ ਹਨਾ ਅਤੇ ਫਿਰ ਵੀ ਮਾਂ ਹਰ ਵੇਲੇ ਅੱਖਾਂ ਅੱਗੇ ਹੁੰਦੀ ਸੀਗੀ ਜੋ ਅੱਖਾਂ ਬੰਦ ਕਰ ਲਈਆਂ ਮਾਂ ਜਦੋਂ ਅੱਖਾਂ ਖੋਲੀਆਂ ਮੌਤ ਬਹੁਤ ਬੁਰੇ ਹਾਲ ਹੋ ਗਏ ਸੀ ਬਾਈ ਉੱਥੇ ਉਹ ਕਹਿੰਦਾ ਫਿਰ ਮੈਨੂੰ ਮੈਂ ਰੋ ਪਿਆ ਰੋਈ ਜਾਂਦਾ ਸੀਗਾ ਫਿਰ ਘੰਟੇ ਕੁ ਬਾਅਦ ਆਇਆ ਨਾਲ ਟਰਾਂਸਲੇਟਰ ਨੂੰ ਲਿਆਉਂਦਾ ਸ਼੍ਰੀਲੰਕਾ ਵਾਲੇ ਨੂੰ ਕਹਿੰਦਾ ਕਿ ਘੱਟੋ ਘੱਟ ਨਹੀਂ ਤਾਂ ਤੂੰ 3.5 ਸਾਲ ਜਾਂ 4 ਸਾਲ ਮੰਨ ਕੇ ਚੱਲ ਤੈਨੂੰ ਕੱਢਣਾ ਸੌਖਾ ਨਹੀਂ ਹੈਗਾ ਪਰ ਹਾਂ ਜੇ ਤੂੰ 1% ਵੀ ਹੁੰਦਾ ਨਾ ਅੱਤਵਾਦੀ 1% ਵੀ ਹੁੰਦਾ ਤਾਂ ਤੈਨੂੰ ਮੈਂ ਕੱਢਣਾ ਨਹੀਂ ਹੈਗਾ ਤੂੰ ਉੱਥੇ ਹੀ ਮਰਨਾ ਸੀਗਾ ਇੰਨਾ ਮੈਂ ਤਲਾ ਕਰਦਾ ਕਿ ਹਾਂ ਤੂੰ ਇੰਡੀਆ ਟਾਈਪ ਦਾ ਇੰਡੀਆ ਦਾ ਬੰਦਾ ਵੀ ਕਹਿੰਦਾ ਆਇਆ ਤੂੰ ਕਹਿੰਦਾ ਉੱਦਾਂ ਸਿੱਧੀ ਗੱਲ ਆ ਕਿ ਆਇਆ ਤੂੰ ਪਹਿਲੀ ਵਾਰੀ ਜਾਣੀ ਕਿ ਪਹਿਲਾ ਬੰਦਾ ਇੰਟਰ ਹੋਇਆ ਇੰਡੀਆ ਦਾ ਪਹਿਲਾ ਬੰਦਾ ਜੇਲ੍ਹ ਦੇ ਵਿੱਚ ਇੰਟਰ ਇਹ ਪੁੱਛਣ ਲੱਗਾ ਸੀਗਾ ਕਿ ਉਸ ਜੇਲ੍ਹ ਦੇ ਵਿੱਚ ਕੋਈ ਤੁਸੀਂ ਪੌਣੇ 4 ਸਾਲ ਉੱਥੇ ਬਿਤਾਏ ਕੋਈ ਪੰਜਾਬੀ ਵੇਖਿਆ ਉੱਥੇ ਨਹੀਂ ਕੋਈ ਪੰਜਾਬੀ ਨਹੀਂ ਭਾਜੀ ਏਸ਼ੀਆ ਦਾ ਕੋਈ ਨਹੀਂ ਹੈਗਾ ਆ ਸ਼੍ਰੀਲੰਕਾ ਦਾ ਸੀਗਾ ਇਹ ਵੀ ਸਿਟੀਜ਼ਨ ਸੀਗਾ ਉਹ ਤਾਂ ਅਮਰੀਕਾ ਦਾ ਜਿਹੜਾ ਸ਼੍ਰੀਲੰਕਾ ਦਾ ਸੀਗਾ ਇਹ ਭਾਜੀ ਤਕਰੀਬਨ 10 ਸਾਲ ਦੀ ਉਮਰ 'ਚ ਗਿਆ ਸੀਗਾ ਆਪਣੇ ਉੱਥੇ ਅਮਰੀਕਾ ਫਿਰ ਉੱਥੇ ਪੱਕਾ ਹੋ ਗਿਆ ਸੀਗਾ ਉੱਥੇ ਫਿਰ ਪੜ੍ਹਾਈ ਕੀਤੀ ਉੱਥੇ ਫਿਰ ਕਮਾਂਡਰ ਬਣਿਆ ਸੀਗਾ ਕੋਈ ਆਰਮੀ ਦਾ ਇਹਨਾਂ ਦੇ ਇਹ ਜਿੱਦਾਂ ਤੁਸੀਂ ਏਜੰਟ ਦੇ ਇਹ ਤੁਸੀਂ ਧੱਕੇ ਚੜ੍ਹੇ ਇੱਦਾਂ ਹੋਰ ਵੀ ਨੌਜਵਾਨ ਉੱਥੇ ਯੂਕਰੇਨ ਦੇ ਵਿੱਚ ਜਾਂ ਫਿਰ ਜਿੱਥੇ ਤੁਸੀਂ ਆਸਟ੍ਰੀਆ ਜਾਣਾ ਸੀ ਉਹ ਉਸ ਏਰੀਏ ਦੇ ਵਿੱਚ ਇੱਦਾਂ ਧੱਕੇ ਚੜ੍ਹਦੇ ਨੇ ਹੋਰ ਵੀ ਮੁੰਡੇ ਭਾਜੀ ਤੁਹਾਨੂੰ ਦੱਸਦਾ ਹੁਣ ਇਹ ਤੁਹਾਨੂੰ ਦੱਸਦਾ ਯਾਰ ਮੈਂ ਥੋੜ੍ਹੇ ਚਿਰ ਪਹਿਲਾਂ ਇੰਨੀ ਗੱਲ ਤੁਹਾਨੂੰ ਦੱਸਦਾ ਜਿੱਦਾਂ ਹੁਣ ਏਜੰਟ ਕਹਿੰਦੇ ਨਾ ਕਿ ਆ ਲੈ ਜਾਂਦੇ ਆ ਜਾਣੀ ਕਿ ਯੂਕਰੇਨ ਉੱਥੇ ਜਾ ਕੇ ਹੁਣ ਕਿਉਂਕਿ 4 ਮਹੀਨੇ ਤਾਂ ਮੈਂ ਰਿਹਾ ਬਾਹਰ ਮੈਂ ਇਹੀ ਕੁਛ ਦੇਖਿਆ ਇੱਥੋਂ ਲੈ ਜਾਂਦਾ ਏਜੰਟ ਤੁਹਾਡਾ ਸਟੂਡੈਂਟ ਵੀਜ਼ਾ ਲਵਾ ਦਿੰਦੇ ਆ ਸਟੂਡੈਂਟ ਵੀਜ਼ਾ ਝੱਟ ਮਿਲ ਜਾਂਦਾ ਆ ਉੱਥੇ ਜਾ ਕੇ ਤੁਹਾਡਾ ਵੀਜ਼ਾ ਲਵਾ ਦੇਣਾ ਗਾਂ ਯੂਰਪ ਦਾ ਇਹ ਗਲਤ ਗੱਲ ਆ ਬਾਈ ਪਹਿਲਾਂ ਲੱਗਦੇ ਸੀਗੇ ਉਦੋਂ ਹੀ ਜਾਣੀ ਕਿ ਲੱਗਦੇ ਹੁੰਦੇ ਸੀਗੇ ਫਿਰ ਇੱਕ ਵਾਰੀ ਸਟੂਡੈਂਟਾਂ ਦੇ ਉੱਤੇ ਨਾ ਜਿਹੜੇ ਕਿਉਂਕਿ ਹੁਣ ਯੂਰਪ ਪੈਸੇ ਦੇ ਰਿਹਾ ਉਹਨਾਂ ਨੂੰ ਸਟੱਡੀਆਂ ਕਰਵਾਉਣ ਦੇ ਨਾ ਜੋ ਯੂਨੀਵਰਸਿਟੀਆਂ ਖੋਲ੍ਹਦੇ ਪਏ ਯੂਰਪ ਪੈਸੇ ਦੇ ਰਿਹਾ ਉਹਨਾਂ ਨੂੰ ਜਾਣੀ ਕਿ ਬਹੁਤ ਹੈਲਪ ਕਰ ਰਿਹਾ
ਉਹ ਫਿਰ ਨਾ ਜਦੋਂ ਕਿਤੇ ਉਹਨਾਂ ਨੇ ਚੈਕਿੰਗ ਕੀਤੀ ਆ ਕੇ ਪੇਪਰ ਪੂਪਰ ਇਗਜ਼ਾਮ ਹੁੰਦੇ ਆ ਉਹ ਸਾਰੇ ਗੈਰ ਹਾਜ਼ਰ ਸਾਰੇ ਗਾਂਹ ਲੰਘ ਗਏ ਕੋਈ ਬੀ ਏ ਲਵਾ ਕੇ ਚਲਾ ਗਿਆ ਕੋਈ ਉੱਦਾਂ ਲੰਘ ਗਿਆ ਚਲੋ ਜੀ ਉਹਨਾਂ ਨੇ ਫਿਰ ਬੀ ਏ ਬੰਦ ਕਰਤੇ ਕਹਿੰਦੇ ਸਟੂਡੈਂਟ ਨੂੰ ਵੀਜ਼ਾ ਉਹਨੂੰ ਮਿਲੂਗਾ ਜਿਹੜਾ ਅੱਗੇ ਤਕਰੀਬਨ ਦੋ ਸਾਲ ਜਾਂ ਤਿੰਨ ਸਾਲ ਪੜ੍ਹਾਈ ਕਰ ਰਿਹਾ ਜਿਹੜੀ ਵੱਡਾ ਡਿਪਲੋਮਾ ਕਰ ਰਿਹਾ ਜਿਹੜਾ ਆਪਾਂ ਕਹਿੰਦੇ ਲੈਂਗੁਏਜ ਕੋਰਸ 'ਚ ਚੱਲ ਜਾਂਦੇ ਆ ਉਹ ਉਹਨਾਂ ਨੂੰ ਕੋਈ ਬੀ ਏ ਬੂਜਾ ਨਹੀਂ ਦਿੰਦੇ ਹੈਗੇ ਹੁਣ ਗੱਲਾਂ ਹੀ ਆ ਕਿਤੇ ਲੱਗ ਜਾਵੇ 100 ਤੋਂ ਇੱਕ ਦਾ ਆਪਾਂ ਬਹੁਤ ਘੱਟ ਆ ਆਪਾਂ ਇੰਟਰਵਿਊ ਨੂੰ ਅੰਤ ਵੱਲ ਲੈ ਕੇ ਜਾਂਦੇ ਹਾਂ ਫਿਰ ਉੱਥੋਂ ਜਦੋਂ ਤੁਸੀਂ ਵਾਪਸੀ ਦੇ ਰਾਹ ਖੁੱਲ੍ਹੇ ਤੁਹਾਡੇ ਲਈ ਭਾਰਤ ਤੋਂ ਫਿਰ ਕਿੰਨੇ ਮਦਦ ਕੀਤੀ ਇੱਥੋਂ ਇੰਡੀਆ ਤੋਂ ਕਿੰਨੇ ਮਦਦ ਕੀਤੀ ਤੁਹਾਡੀ ਭਾਜੀ ਇੱਥੋਂ ਸਾਡੀ ਭਗਵੰਤ ਮਾਨ ਨੇ ਮਦਦ ਕੀਤੀ ਹਾਂਜੀ ਪਤਾ ਕੀ ਗੱਲ ਉਹਨਾਂ ਐਵੇਂ ਕੀਤੀ ਕਿ ਜਦੋਂ ਉਹਨਾਂ ਨੇ ਮੈਨੂੰ ਜੇਲ੍ਹ 'ਚੋਂ ਕੱਢ ਕੇ ਖੜਿਆ ਨਾ ਕਿਉਂਕਿ ਉਹਨੇ ਇੰਨੀ ਗੱਲ ਕਹੀ ਆ ਕਿ ਇੱਕ ਤਾਂ ਹੈ ਨਰਕ ਜੇਲ੍ਹ ਉਹਨੇ ਮੈਨੂੰ ਅਫਸਰ ਨੇ ਕਿਹਾ ਸੀਗਾ ਠੀਕ ਹੈ ਨਾ ਕਹਿੰਦਾ ਜਿਹੜੇ ਬੰਦੇ ਇੱਕ ਗੱਲ ਹੈ ਜਿਹੜਾ ਬੰਦਾ ਗਲਤ ਨਹੀਂ ਨਾ ਉਹਨੂੰ ਮੈਂ ਆਪਣੀ ਜੇਲ੍ਹ ਦੀ ਸਜ਼ਾ ਨਹੀਂ ਦਿੰਦਾ ਉਹਨੂੰ ਜਾਂ ਮੈਂ ਮਾਰ ਦਿੰਦਾ ਅਤੇ ਜਾਂ ਫਿਰ ਉਹਨੂੰ ਕਿਸੇ ਤਰੀਕੇ ਨਾਲ ਮੈਂ ਸਹੀ ਟਿਕਾਣੇ ਆਪਣੇ ਘਰ ਪਹੁੰਚਾ ਦਿੰਦਾ ਜੇਲ੍ਹ 'ਚ ਬੰਦੇ ਮਾਰ ਦਿੰਦੇ ਸੀ ਭਾਜੀ ਜੇਲ੍ਹ ਦੇ ਵਿੱਚ ਕਹਿੰਦਾ ਭਾਅ ਨਿਕਲਣਾ ਨਹੀਂ ਤਾਂ ਜੇਲ੍ਹ ਦੇ ਵਿੱਚ ਨਰਕ ਹੀ ਰਹਿਣਾ ਹੀ ਹੁੰਦਾ ਭਾਅ ਜੀ ਇੱਕ ਤਾਂ ਖਾਣ ਨੂੰ ਕੁਛ ਨਹੀਂ ਦਲੀਆ ਅਤੇ ਗਾਂ ਗਾਂ ਦਾ ਸਾਬ ਤੀ ਗਾਂ ਆਉਂਦੀ ਸੀ ਉਹਦੇ ਪੀਸ ਕੱਟ ਕੱਟ ਕੇ ਉਹ ਵੀ ਪਾਣੀ ਵਿੱਚ ਉਬਾਲ ਕੇ ਇਹ ਵੀ ਨਹੀਂ ਕਿ ਤੜਕਾ ਲਾਇਆ ਲੂਣ ਨਹੀਂ ਨਾ ਲੂਣ ਨਾ ਮਿੱਠਾ ਦਲੀਆ ਵੀ ਫਿੱਕਾ ਅਤੇ ਗਾਂ ਵੀ ਫਿੱਕੀ ਉੱਦਾਂ ਹੀ ਖਾਣੀ ਅਤੇ ਫਿਰ ਕਾਲੇ ਬ੍ਰੈਡ ਹੁੰਦੇ ਸੀ ਸਾਡੇ ਕੋਲ ਮੋਟੇ ਮੋਟੇ ਉਹ ਖਾਧੇ ਨਹੀਂ ਜਾਂਦੇ ਹੁੰਦੇ ਗੇ ਫਿਰ ਅਸੀਂ ਨਾ ਇੱਕ ਡੂੰਘਾ ਰੱਖਿਆ ਹੁੰਦਾ ਪਾਣੀ ਦਾ ਉਹ ਵੀ ਬੜੇ ਸਪੈਸ਼ਲ ਸਿਫਾਰਸ਼ਾਂ ਪਵਾ ਪਵਾ ਕੇ ਮੰਗਾਇਆ ਮੈਂ ਕਿਹਾ ਮੈਨੂੰ ਪਾਣੀ ਦਾ ਡੂੰਘਾ ਚੱਲ ਜਾ ਚੱਲ ਬੰਦਾ ਹੈ ਨਾ ਉਹਨੇ ਲਿਆ ਦਿੱਤਾ ਉਹਦੇ ਵਿੱਚ ਭਿਉਂ ਦੇਣੇ ਬ੍ਰੈਡ ਉਹ ਫਿਰ 2 ਘੰਟਿਆਂ ਬਾਅਦ ਗਲ ਗਏ ਉਹ ਖਾਣੇ ਆ ਵੀ ਹਾਲਾਤ ਸੀ ਉਹ ਭਾਜੀ ਉਹ ਜੇਲ੍ਹ ਉਹਨੂੰ ਪਤਾ ਆ ਅਫਸਰ ਨੂੰ ਪਤਾ ਕਹਿੰਦਾ ਇਹ ਮੇਰੀ ਜੇਲ੍ਹ ਆ ਇਹ ਨਰਕ ਆ ਇਹ ਮੈਂ ਨਰਕ ਦਿਖਾਉਂਦਾ ਕਹਿੰਦਾ ਇੱਥੇ ਜਿਹੜੇ ਕੈਦੀ ਆ ਜਿਹੜੇ ਗਲਤ ਜਿਹੜੇ ਅੱਤਵਾਦੀ ਜਾਂ ਕੋਈ ਆ ਜਾਂਦਾ ਨਾ ਜਾਂ ਸਾਡੇ ਦੇਸ਼ ਦੀ ਗਾਂਹ ਰਿਪੋਰਟ ਦਿੰਦਾ ਕਹਿੰਦਾ ਉਹਲੀ ਮੈਂ ਨਰਕ ਬਣਾਇਆ ਇਹ ਪਰ ਤੂੰ ਮੇਰਾ ਹੱਕਦਾਰ ਨੀਗਾ ਫਿਰ ਜਦੋਂ ਤੁਸੀਂ ਦੂਸਰੀ ਜੇਲ੍ਹ 'ਚ ਗਏ ਹੋ ਜਿੱਥੋਂ ਤੁਹਾਨੂੰ ਨਰਕ 'ਚੋਂ ਇਹ ਨਰਕ ਵਾਲੀ ਜੇਲ੍ਹ 'ਚੋਂ ਕੱਢ ਕੇ ਤੁਹਾਨੂੰ ਦੂਜੀ ਜੇਲ੍ਹ 'ਚ ਨਾ ਛੁੱਟੀ ਜੇਲ੍ਹ ਦੇ ਵਿੱਚ ਫਿਰ ਉਹਨੇ ਕਿਹਾ ਕਿ ਹੁਣ ਤੇਰਾ ਲੱਕ ਆ ਆਹ ਫੋਨ ਦੇਣ ਲੱਗਾ ਤੈਨੂੰ ਆਹ ਫੋਨ ਹਜੇ ਵੀ ਭਾਅ ਜੀ ਮੇਰੇ ਕੋਲ ਉਹਨਾਂ ਆਰਮੀ ਵਾਲਿਆਂ ਨੇ ਦਿੱਤਾ ਇਹ ਆਰਮੀ ਵਾਲਿਆਂ ਨੇ ਦਿੱਤਾ ਨਾ ਲਿਆ ਹੀ ਨਹੀਂ ਮੇਰੇ ਕੋਲ ਉਹਨਾਂ ਨੇ ਦਿੱਤਾ ਇਹਨੇ ਕਿਹਾ ਆਹ ਉਹ ਅਫਸਰ ਨੇ ਤਾਂ ਕਹਿੰਦਾ ਆਹ ਫੜ ਅੰਬੈਸੀ ਵਾਲੇ ਨਾਲ ਕਰ ਗੱਲ ਆ ਅਤੇ ਮੈਂ ਅੰਬੈਸੀ ਨਾਲ ਕੀਤੀ ਗੱਲ ਮੈਂ ਕਿਹਾ ਜੀ ਮੈਂ ਮਨਪ੍ਰੀਤ ਸਿੰਘ ਬੋਲਦਾ ਕਹਿੰਦੇ ਠੀਕ ਆ ਹਾਂ ਮੈਂ ਕੀਤੀ ਮੈਂ ਕਿਹਾ ਮੈਂ ਮਨਪ੍ਰੀਤ ਸਿੰਘ ਬੋਲਦਾ ਅਤੇ ਮੈਂ ਹੈ ਨਾ ਆਪਣਾ ਆਊਟਪਾਸ ਬਣਾਉਣਾ ਮੈਂ ਇੱਦਾਂ ਬਾਰਡਰ ਤੋਂ ਨਾ ਮੈਨੂੰ ਫੜਿਆ ਇਹਨਾਂ ਨੇ ਠੀਕ ਹੈ ਨਾ ਮੇਰੇ ਕੋਲ ਡਾਕੂਮੈਂਟ ਹੈ ਨਹੀਂ ਮੇਰਾ ਏਜੰਟ ਲੱਗ ਕੇ ਭੱਜ ਗਿਆ ਅਤੇ ਉਹਨਾਂ ਗੱਲ ਹੀ ਸੁਣੀ ਉਹ ਕਹਿੰਦੇ ਤੂੰ ਉਹਦਾ ਅਗਰ ਫੋਟੋ ਪਾ ਆਪਣੀ ਪਾਸਪੋਰਟ ਦੀ ਫੋਟੋ ਕਾਪੀ ਪਾ ਸਾਡੇ ਕੋਲ ਆਊਗੀ ਫਿਰ ਹਫ਼ਤਾ ਲੱਗੂਗਾ ਹਫ਼ਤੇ ਦੇ ਬਾਅਦ ਕਹਿੰਦੇ 15 ਦਿਨ ਦਾ ਪ੍ਰੋਸੀਜਰ ਮੰਨ ਕੇ ਚੱਲ ਵੀ ਤੈਨੂੰ ਮਿਲ ਜੂ ਵੋਟ ਪਾਸ ਉਹਨੇ ਫੋਨ ਕੱਟ ਦਿੱਤਾ ਮੈਂ ਅਫਸਰ ਨੂੰ ਕਿਹਾ ਤਾਂ ਮੈਂ ਵੀ ਫੋਨ ਕੱਟ ਦਿੱਤਾ ਉਹ ਫਿਰ ਦੂਜਾ ਬੰਦਾ ਬੋਲਿਆ ਕਿ ਸਰ ਜੀ ਕੀ ਕੀਤਾ ਜਾਵੇ ਕਹਿੰਦਾ ਜੋ ਬਾਕੀ ਨਾਲ ਹੁੰਦੀ ਹੁਣ ਉਹਦਾ ਲੱਕ ਸੀਗਾ ਇਹਦੀ ਕਿਸਮਤ ਨਹੀਂ ਹੈਗੀ ਇਹਦੀ ਕਿਸਮਤ ਗੋਲੀ ਮਾਰ ਉਹ ਭਾਈ ਕੈਦੀ ਦੱਸਦੇ ਕਹਿੰਦੇ ਜਦੋਂ ਵੱਜ ਜਾਂਦੇ ਨਾ ਇੱਥੋਂ ਕੈਦੀ ਵੱਜ ਜਾਂਦੇ ਆ ਜਾਣੀ ਜਾਰੇ ਹੋ ਗਏ ਆ ਜਾਂ ਫਿਰ ਕੋਈ ਕੈਦੀ ਜਾ ਰਹੇ ਜਾਣੀ ਦਿਮਾਗ ਖਰਾਬ ਹੋ ਗਏ ਕਿਉਂਕਿ ਸਾਰਿਆਂ ਦਿਮਾਗ ਕੋਈ ਜ਼ਿਆਦਾ ਖਰਾਬ ਹੁਣ ਬਾਹਰ ਲੈ ਜਾਂਦੇ ਆ ਭਜਾ ਕੇ ਪਿੱਛੇ ਗੋਲੀ ਮਾਰ ਦਿੰਦੇ ਆ ਹਾਂ ਇਹ ਇੱਦਾਂ ਹੀ ਕਰਦੇ ਆ ਜੀ ਭਾਈ ਉਹ ਉਹਨਾਂ ਨਾਲ ਕੰਮ ਹੀ ਇਹੋ ਆ ਬਸ ਜੀ ਉਹਨਾਂ ਨੇ ਹੁਣ ਜਦ ਕਿਉਂਕਿ ਅਨਲੀਗਲ ਤਰੀਕੇ ਨਾਲ ਕੱਢ ਕੇ ਲਿਆਉਂਦਾ ਉਹਨਾਂ ਨੇ ਜਿੰਮੀ ਸ਼ੋਅ ਜਿਹੜਾ ਸੀ ਨਾ ਉਹਨਾਂ ਮੈਨੂੰ ਖੁਦ ਦਿਖਾਇਆ ਕਹਿੰਦਾ ਜਿੰਮੀ ਸ਼ੋਅ ਤੇਰਾ ਨਾਂ ਆ ਤੂੰ 8 ਮਹੀਨੇ ਪਹਿਲਾਂ ਮਰ ਗਿਆ ਮੈਂ ਡੈਥ ਸਰਟੀਫਿਕੇਟ ਉਹਨਾਂ ਨੇ ਬਣਾ ਦਿੱਤਾ ਸੀਗਾ ਅਫਸਰ ਨੇ ਜਾਣੀ ਕਿ ਆਪਣੇ ਵੱਲੋਂ ਪੱਕਾ ਕੰਮ ਕੀਤਾ ਉਹਨੇ ਕਹਿੰਦਾ ਕਾਨੂੰਨ ਤੋਂ ਬਾਹਰ ਨਹੀਂ ਮੈਂ ਕੰਮ ਕਰਨਾ ਬਸ ਤੈਨੂੰ ਨਹੀਂ ਤੂੰ ਅੱਤਵਾਦੀ ਹੈ ਨਹੀਂ ਤੈਨੂੰ ਕੱਢਣਾ ਮੈਂ ਬਾਕੀ ਤੇਰਾ ਲੱਕ ਜੇ ਤੇਰੀ ਮਾਂ ਪਿਓ ਦੀ ਖਾਤਰੀ ਰੋਟੀਆਂ ਲਿਖੀਆਂ ਹੋਊਗੀਆਂ ਤੂੰ ਖਾ ਲੂੰਗਾ ਇਹ ਤਾਂ ਅਤੇ ਉਹੀ ਗੱਲ ਹੋਈ ਉਹਨਾਂ ਨੇ ਕੰਧਰੇ ਨਾਲ ਲਾ ਲਿਆ ਕਾਂਦਰੇ ਨਾਲ ਲਾ ਲਿਆ ਅਤੇ ਉਹ ਇੱਕ ਬੰਦਾ ਜਿਹੜਾ ਸੀਗਾ ਜਿਹੜਾ ਬੰਦਾ ਰਿਵਾਲਵਰ ਲੈ ਕੇ ਆਇਆ ਜਿਹਨੇ ਗੋਲੀ ਮਾਰਨੀ ਸੀਗੀ ਠੀਕ ਹੈ ਨਾ ਉਹ ਬੰਦਾ ਮੇਰੀ ਗੱਲ ਕਰਾਉਂਦਾ ਹੁੰਦਾ ਸੀ ਘਰ ਜਰੂਰੀ ਅੰਦਰ ਡਿਊਟੀ ਹੁੰਦੀ ਸੀ 3 ਮਹੀਨਿਆਂ ਬਾਅਦ 4 ਮਹੀਨਿਆਂ ਬਾਅਦ 5 ਮਹੀਨਿਆਂ ਬਾਅਦ ਉਹ 4-5 ਮਹੀਨਿਆਂ ਬਾਅਦ ਇੱਕ ਵਾਰੀ ਕਿਤੇ ਡਿਊਟੀ ਹੁੰਦੀ ਹੁੰਦੀ ਉਹ ਮੇਰੀ ਗੱਲ ਕਰਾਉਂਦਾ ਹੁੰਦਾ ਸੀ ਘਰ ਠੀਕ ਹੈ ਨਾ ਉਹਨੇ ਉਹਦੀ ਡਿਊਟੀ ਲਾਈ ਸੀ ਅਤੇ ਉਹ ਆਇਆ 6 ਮਹੀਨਿਆਂ ਬਾਅਦ ਹੈ ਉਹਦੀ ਵੇਖਾ ਦੇ ਪਾਣੀ ਜਿਹਾ ਸੀਗਾ ਚਲੋ ਪਲ ਉਹ ਅਗਲੇ ਦਲੇਰ ਸੀਗਾ ਵੇਖੇ ਸਾਰੇ ਦਲੇਰ ਹੀ ਹੁੰਦੇ ਅਗਲੇ ਦਾ ਕੰਮ ਹੀ ਆ ਲੈ ਬਾਹਾਂ ਖੜੀਆਂ ਕਰ ਦਿੱਤੀਆਂ ਉਹਨਾਂ ਨੇ ਮੇਰੀਆਂ ਅਤੇ ਉਹ ਜਿਹੜਾ ਕੰਪਿਊਟਰ 'ਤੇ ਬੰਦਾ ਬੈਠਾ ਸੀ ਨਾ ਉਹ ਬੋਲਿਆ ਕਹਿੰਦਾ ਸਰ ਜੀ ਇਹਦਾ ਬਾਇਓਡਾਟਾ ਬਾਇਓਡਾਟਾ ਨੈੱਟ 'ਤੇ ਚੜ ਗਿਆ ਉਸੇ ਸਮੇਂ ਚੜਿਆ ਜਦੋਂ ਰਿਵੋਲਵਰ ਤਾਨ ਲਿਆ ਤਾਂ ਹਾਂ ਰਿਵੋਲਵਰ ਤਾਰਿਆ ਉਹਨੂੰ ਚੜ ਗਿਆ ਜਾਣੀ ਕਿ ਉਹਨਾਂ ਨੇ ਕਰ ਦਿੱਤਾ ਕਿਉਂਕਿ ਉਹ ਕਹਿੰਦੇ ਕਿ 2 ਘੰਟੇ ਲੱਗ ਜਾਂਦੇ ਆ ਬਾਇਓਡਾਟਾ ਚੜ੍ਹਦੇ ਚੜ੍ਹਦੇ ਪਤਾ ਕੀ ਗੱਲ ਉਹ ਕਹਿੰਦਾ ਉਹ ਫਿਰ ਅਫਸਰ ਕਹਿੰਦਾ ਕਿੱਦਾਂ ਚੱਕ ਕਹਿੰਦਾ ਕਿੱਦਾਂ ਚੜ੍ਹ ਗਿਆ ਕਹਿੰਦਾ ਸਰ ਜੀ ਪਹਿਲਾਂ ਤਾਂ ਰੇਂਜ ਨਹੀਂ ਹੁੰਦੀ 4G ਫੁੱਲ ਆ ਰਹੀ ਆ ਜਿਹੜਾ 2 ਘੰਟਾ ਲੱਗਣਾ ਜਿੱਥੇ ਉੱਥੇ 15 ਮਿੰਟ ਲੱਗੇ ਅਤੇ ਰਿਕਾਰਡ ਚੜ੍ਹ ਗਿਆ ਹਾਂ ਕਹਿੰਦਾ ਨੈੱਟ ਦੀ ਰੇਂਜ ਬਿਲਕੁਲ ਨਹੀਂ ਆ ਰਹੀ ਸੀਗੀ ਅਤੇ ਮੈਂ ਇੱਧਰੋਂ ਕੀਤਾ ਸੀਗਾ ਮੈਂ ਕਰਦਾ ਰਿਹਾ ਵਾਰ ਵਾਰ ਸ਼ਾਇਦ ਇਹ ਵੀ ਹੋ ਸਕਦਾ ਕਿ ਉਹ ਜਿਹੜਾ ਬੰਦੇ ਨੇ ਗੋਲੀ ਮਾਰਨੀ ਉਹਨੇ ਕਿਹਾ ਹੋਵੇ ਚੜ੍ਹਦੇ ਬਈ ਹੁਣ ਅਤੇ ਇਹ ਰੱਬ ਹੀ ਜਾਣਦਾ ਪਰ ਨਹੀਂ ਉਹਨਾਂ ਇੰਨੀ ਗੱਲ ਦਾ ਪਿੱਛੇ ਵਾਜ ਪਿਆ ਕਿ ਚੜ੍ਹ ਗਿਆ ਅਤੇ ਉਹਨੇ ਫਿਰ ਜਿਹੜਾ ਗੋਰਾ ਸੀਗਾ ਉਹਨੇ ਆਪਣੇ ਨਾਲ ਜਿਹੜੇ ਸਿਪਾਹੀ ਸਾਰੇ ਇਕੱਠੇ ਕਰ ਲਏ
ਤੁਸੀਂ ਫਿਰ ਇਧਰੋਂ ਥੋੜਾ ਜਿਹਾ ਸਬੱਬ ਬਣਿਆ, ਭਗਵੰਤ ਮਾਨ ਉਹਨਾਂ ਨੇ ਬਾਹ ਫੜੀ, ਉਧਰੋਂ ਇਹ ਸਭ ਕੁਛ ਕਹਾਣੀ ਬਣੀ। ਹਾਂਜੀ ਆ ਫਿਰ ਮੈਨੂੰ ਫੋਨ ਦਿੱਤਾ ਸੀਗਾ ਉਹਨਾਂ ਨੇ, ਮੈਂ ਕਹਿੰਦੇ ਕਿ ਆਪਣੇ ਨਾ ਆਪਣੇ ਇਧਰੋਂ ਪ੍ਰੈਸ਼ਰ ਪਾ, ਯਾਨੀ ਕਿ ਘਰ ਵੱਲੋਂ ਫਿਰ ਗੌਰਮੈਂਟ ਦਾ ਪ੍ਰੈਸ਼ਰ ਬਹੁਤ ਹੁੰਦਾ, ਉਹਨੇ ਮੈਨੂੰ ਦੱਸਿਆ ਕਹਿੰਦਾ ਜੇ ਤੂੰ ਆਪਣੀ ਗੌਰਮੈਂਟ ਵੱਲੋਂ ਪ੍ਰੈਸ਼ਰ ਪਾਊਂਗਾ ਨਾ ਠੀਕ ਹੈ ਨਾ, ਅਤੇ ਇਹ ਇੰਨੀ ਗੱਲਬਾਤ ਹੋ ਸਕਦੀ ਆ ਕਿ ਤੂੰ ਵੈਸੇ ਤੇਰੀ ਜਲਦੀ ਗੱਲ ਸੁਣ ਲਵੇ, ਨਹੀਂ ਤਾਂ ਕਹਿੰਦਾ ਕੋਈ ਵਾਪਸ ਨਹੀਂ ਤੈਨੂੰ ਮੈਂ ਜੇਲ੍ਹ 'ਚ ਖੜ ਸਕਦਾ ਪਿਆ, ਫਿਰ ਗੋਲੀ ਆ ਫਿਰ। ਅਤੇ ਫਿਰ ਮੈਂ ਫਿਰ ਫੋਨ ਲਿਆ, ਫਿਰ ਘਰਦੇ ਨੰਬਰ ਚੇਤੇ ਨਹੀਂ ਗਏ, ਫਿਰ ਫੇਸਬੁੱਕ ਦਾ ਕੋਈ ਮੈਨੂੰ ਪਾਸਵਰਡ ਚੇਤੇ ਸੀਗਾ, ਅਤੇ ਉਹ ਮੈਂ ਫੇਸਬੁੱਕ ਖੋਲ੍ਹੀ, ਮੈਸੇਂਜਰ ਡਬਲ ਲੋਡ ਕੀਤਾ, ਅਤੇ ਆਪਣੇ ਵੱਡੇ ਭਰਾ ਨੂੰ ਫੋਨ ਲਾਇਆ, ਇਹਨਾਂ ਨੇ ਫੋਨ ਨਹੀਂ ਚੱਕਿਆ, ਅਤੇ ਫਿਰ ਨਾ ਇਹਨਾਂ ਨੂੰ ਮੈਂ ਨਾ ਰਿਕਾਰਡਿੰਗ ਪਾਈ, ਆਹ ਹਜੇ ਵੀ ਰਿਕਾਰਡਿੰਗ ਮੇਰੇ ਤੋਂ ਹੈਗੀ ਆ। ਚਰਨੀ ਵਿਸਕੀ ਜੇਲ੍ਹ ਦੇ ਵਿੱਚ ਆ, ਯੂਕਰੇਨ ਚਰਨੀ ਵਿਸਕੀ ਜੇਲ੍ਹ ਦੇ ਵਿੱਚ, ਮੇਰਾ ਫੋਨ ਚੱਕ। ਸੁਣੂ, ਮੈਂ ਚਰਨੀ ਵਿਸਕੀ ਜੇਲ੍ਹ ਦੇ ਵਿੱਚ ਆ, ਯੂਕਰੇਨ ਚਰਨੀ ਵਿਸਕੀ ਜੇਲ੍ਹ ਦੇ ਵਿੱਚ, ਮੇਰਾ ਫੋਨ ਚੱਕ। ਜਦੋਂ ਇਹ ਤੁਸੀਂ ਉੱਥੇ ਜੇਲ੍ਹ 'ਚ, ਜੇਲ੍ਹ 'ਚ ਹੈਗੇ ਜੀ, ਆਹ ਦੇਖੋ ਜੀ ਆਹ ਡੇਟ ਵੀ ਆ, 9 ਸਤੰਬਰ, ਹਾਂਜੀ ਹਾਂਜੀ, 5:35 ਦੇ, ਹਾਂਜੀ। ਤੇ ਇਹ ਤੁਸੀਂ ਭੇਜੇ, ਫਿਰ ਆਹ ਥੱਲੇ ਫਿਰ ਨੰਬਰ ਉਹਨਾਂ ਨੇ ਭੇਜੇ, ਨੰਬਰ ਆ ਗਏ, ਤੇ ਫਿਰ ਮੈਂ ਇਹ ਸੇਵ ਕੀਤੇ ਨੰਬਰ, ਤੇ ਫਿਰ ਮੈਂ ਨਾ ਗੱਲ ਕੀਤੀ ਘਰ, ਮੈਂ ਕਿਹਾ ਮੇਰੇ ਇੱਦਾਂ ਇੱਦਾਂ ਮੈਂ ਕਸੂਤਾ ਫਸ ਗਿਆ, ਠੀਕ ਹੈ ਨਾ, ਕਸੂਤਾ ਫਸ ਗਿਆ, ਅਤੇ ਮੈਂ ਨਾ ਜਾਣੀ ਕਿ ਮੇਰੀ ਗੱਲ ਨਹੀਂ ਸੁਣਦੀ ਗੱਲ, ਇਹਨਾਂ ਨੇ ਫਿਰ ਇਹਨਾਂ ਨੇ ਭਗਵੰਤ ਮਾਨ ਨੂੰ ਹੁਣ ਗੱਲ ਕੀਤੀ ਇਹਨਾਂ ਨੇ, ਅਤੇ ਭਗਵੰਤ ਮਾਨ ਹੁਣ ਨੇ ਫੋਨ ਲਾਇਆ, ਅਗਲੇ ਦਿਨ ਹੀ ਮੈਨੂੰ ਫੋਨ ਆ ਗਿਆ ਪੈਸੀ ਵਾਲੇ ਦਾ, ਇਹ ਫਿਰ ਉਹ ਫਿਰ ਇਹਨਾਂ ਦਾ ਆਰਮੀ ਵਾਲਾ ਆਇਆ, ਕਹਿੰਦਾ ਤੇਰਾ ਫੋਨ ਆਇਆ ਇੰਡੀਆ ਵੈਸੇ, ਮੈਂ ਗੱਲ ਕੀਤੀ, ਮੈਂ ਕਿਹਾ ਜੀ ਮੈਂ ਫਿਰ ਗੱਲ ਕੀਤੀ, ਮੈਂ ਕਿਹਾ ਕਹਿੰਦੇ ਭਗਵੰਤ ਮਾਨ ਹੁਣ ਸਾਡੇ ਨਾ ਉੱਦਾਂ ਆਈਆਂ ਕੋਲਾਂ ਆਈਆਂ, ਅਤੇ ਤੁਸੀਂ ਇੱਦਾਂ ਇੱਦਾਂ, ਮੈਂ ਕਿਹਾ ਮੈਂ ਤੁਹਾਡਾ ਉੱਧਰ ਗੱਲ ਕਰਨਾ ਜੀ, ਤੁਸੀਂ ਕੀਤੀ ਕਿਉਂ ਨਹੀਂ, ਨਹੀਂ ਨਹੀਂ ਫਿਰ ਉਹ ਕਰਨ ਲੱਗ ਪਏ ਜੀ, ਨਹੀਂ ਨਹੀਂ ਅਸੀਂ ਕਰਾਂਗੇ ਪੂਰੀ ਹੈਲਪ ਕਰਾਂਗੇ, ਉਹਨੇ ਡਾਕੂਮੈਂਟ ਮੰਗਾ ਲਏ ਜੀ ਸਾਰੇ ਮੇਰੇ ਘਰਦਿਆਂ ਤੋਂ, ਜੋ ਵੀ ਪਾਸਪੋਰਟ ਦੀ ਫੋਟੋ ਕਾਪੀ, ਜੋ ਵੀ ਪਰੂਫ ਚਾਹੀਦੇ, ਮੰਮੀ ਡੈਡੀ ਦੇ ਜੋ ਵੀ ਪਿੰਨ ਕਾਰਡ ਆਧਾਰ ਕਾਰਡ ਵਗੈਰਾ ਸਭ ਮੰਗਾ ਲਏ, ਉਹਨਾਂ ਨੇ ਪਹਿਲਾਂ ਮੰਗਾ ਲਏ, ਫਿਰ ਉਹਨਾਂ ਨੇ ਫੋਨ ਕੀਤਾ, ਇੱਕੋ ਗੱਲ ਕਹੀ ਕਿ ਹੁਣ ਰੱਬ ਵੱਲੋਂ ਜੋ ਹੋ ਗਿਆ ਹੋ ਗਿਆ, ਪਰ ਉਹ ਇਜ਼ਰਾਇਲ ਵਾਲੇ ਇਹ ਮੰਨਦੇ ਸੀ, ਕਹਿੰਦੇ ਜੇ ਤੇਰੇ ਜੀਂਦਿਆਂ ਜੀਂਦਿਆਂ ਤੇਰਾ ਦੁੱਖ ਸੁਣ ਕੇ ਤੇਰੇ ਘਰਦੇ ਮਰ ਗਏ, ਇਹ ਤੋਂ ਵੱਡਾ ਪਾਪ, ਸਭ ਤੋਂ ਵੱਡਾ ਪਾਪ ਆ, ਇਹ ਗੱਲ ਨਾ ਦੱਸੀ ਉਹਨਾਂ ਨੇ, ਉਹਨਾਂ ਨੇ ਇੰਨੀ ਗੱਲ ਸਮਝਾਈ ਸੀਗੀ, ਤੇ ਉਦਾਂ ਵਾਕਈ ਗੱਲ ਜੇ ਮੈਂ ਘਰਦਿਆਂ ਦੱਸਦਾ ਘਰਦਿਆਂ ਨੇ ਬਦਲਣਾ ਸੀਗਾ ਜਿੰਨੇ ਹਾਲਾਤ ਮਾੜੇ ਸੀਗੇ। ਹੁਣ ਮਤਲਬ ਸਰੀਰ ਤੁਹਾਡਾ ਠੀਕ ਆ, ਵੈਸੇ ਤਾਂ ਮੈਂ ਹੱਥਾਂ 'ਚ ਦੇਖ ਰਿਹਾ ਵੀ ਅਜੇ ਵੀ ਖੂਨ ਸਿੰਮਦਾ, ਪਤਾ ਗੱਲ ਜੀ ਉਹ ਫੇ ਹਾਲਾਤ ਬਹੁਤ ਮਾੜੇ, ਜੇਲ੍ਹ ਤੁਹਾਨੂੰ ਪਤਾ ਨਰਕ ਆ, ਮਾਸ ਝੜਦਾ ਦੇਖੋ ਜ਼ਖਮ ਪਿੱਛੋਂ ਵਿੱਚ, ਅਤੇ ਆਹ ਦੇਖੋ ਖੂਨਾ ਵਗਦਾ ਹੀ ਰਹਿੰਦਾ, ਕਦੇ ਕਦੀ ਕਦੀ ਨੋਵਾਂ ਵਿੱਚੋਂ ਨਿਕਲ ਲੱਗ ਪੈਂਦਾ, ਮਾੜਾ ਮਾੜਾ ਕਦੀ ਕਿਤੇ ਨਿਕਲ ਲੱਗ ਪੈਂਦਾ ਇਹ ਹੱਥ ਨਾ, ਹਜੇ ਹੌਲੀ ਹੌਲੀ ਸਰੀਰ ਠੀਕ ਹੈ ਬਿਲਕੁਲ, ਹਾਂਜੀ ਫਰਕ ਅੱਗੇ ਨਾਲੋਂ ਕਾਫੀ, ਹਾਂਜੀ ਹਾਂਜੀ। ਫਿਰ ਵੀ ਮਨਪ੍ਰੀਤ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਮੁਕਾਮ ਹਾਸਲ ਕਰਨਾ ਚਾਹੁੰਦੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਕਰੋ, ਤਾਂ ਇਹ ਮਨਪ੍ਰੀਤ ਹੈ ਜਲੰਧਰ ਜ਼ਿਲ੍ਹੇ ਦੇ ਪਿੰਡ ਚਾੜਕੇ ਤੋਂ, ਜਿਨ੍ਹਾਂ ਦੇ ਨਾਲ 4.5 ਸਾਲ ਬਹੁਤ ਵੱਡੇ ਪੱਧਰ ਦੇ ਉੱਪਰ ਤਸ਼ੱਦਤ ਹੋਏ, ਤਸ਼ੱਦਤ ਹੋਇਆ ਸਿਰਫ ਏਜੰਟ ਦੇ ਕਰਕੇ। ਮਨਪ੍ਰੀਤ ਆਖਰੀ ਸਵਾਲ ਇਹ ਦੱਸ ਦਿਓ ਵੀ ਉਹ ਏਜੰਟ ਕਿੱਥੋਂ ਦੇ ਸੀਗੇ ਜਿਹੜੇ ਸੀਗੇ, ਅਤੇ ਉਹਨਾਂ 'ਤੇ ਕੋਈ ਕਾਰਵਾਈ ਹੋਈ ਕਿ ਨਹੀਂ? ਹਾਂਜੀ ਭਾਅ ਜੀ, ਉਹ ਏਜੰਟ ਸਾਡੇ ਪਿੰਡ ਦਾ ਇੱਕ, ਰਵਿੰਦਰ ਸਿੰਘ ਉਰਫ ਤਰਸੇਮ ਸਿੰਘ, ਇੱਕ ਭੁਪਿੰਦਰ ਸਿੰਘ ਉਹ ਜੀ ਮੀਰਪੁਰ ਦਾ, ਅਤੇ ਨਾਲ ਉਹਦਾ ਭਰਾ ਮਨਜੀਤ ਸਿੰਘ, ਠੀਕ ਹੈ ਜੀ, ਇਹ 3 ਏਜੰਟ ਸੀਗੇ, ਇਹਨਾਂ ਨੇ ਮੈਨੂੰ ਕੱਢਿਆ ਇਹਨਾਂ ਨੇ ਮੈਨੂੰ। ਅੱਛਾ ਅੰਕਲ ਜੀ, ਤੁਸੀਂ ਵੀ ਆ ਜਾਓ ਇੱਥੇ ਬੈਠੋ 2 ਮਿੰਟ, ਕਿ ਜਦੋਂ ਮਨਪ੍ਰੀਤ ਸੀਗਾ ਬਾਹਰ ਤਾਂ ਕੋਈ ਕਾਰਵਾਈ ਫਿਰ ਹੋਈ ਇਹਨਾਂ ਏਜੰਟਾਂ ਦੇ ਉੱਤੇ ਕਿ ਨਹੀਂ? ਹਾਂਜੀ, ਅਸੀਂ ਇਹਨਾਂ 'ਤੇ ਪਰਚਾ ਦਰਜ ਕਰਾਇਆ, FIR ਕਰਾਈ, FIR ਉਹਨਾਂ ਦੀ ਦਰਜ ਹੋ ਗਈ, ਧਾਰਾਂ ਪੂਰੀਆਂ ਲੱਗ ਗਈਆਂ, ਇਹ ਸਾਡੇ ਜਿਹੜੇ ਪ੍ਰਸ਼ਾਸਨ ਆ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਇਹਨਾਂ ਨੇ ਬਸ ਇੰਨਾ ਕਿਹਾ ਜੀ ਜਾ ਕੇ ਇੱਧਰ ਉੱਧਰ ਫਿਰ ਕੇ ਅਤੇ ਪੈਸੇ ਦੇ ਦਿਓ ਅਤੇ ਅਸੀਂ ਜਾ ਕੇ ਫੇਰਾ ਮਾਰ ਦਿੰਦੇ ਹਾਂ, 2,000-3,000 ਲਾ ਕੇ ਅਸੀਂ ਬਹਿ ਜਾਣਾ, ਅਤੇ ਮੁੜ ਕੇ ਸਾਡੇ ਕੋਲ ਤਾਂ ਭਾਅ ਜੀ ਇੰਨੇ ਪੈਸੇ ਹੈ ਨਹੀਂ ਸੀ, ਨਾ ਕੁਛ ਬਣਦਾ ਸੀ, ਇਹ ਉਹ ਪੈਸੇ ਦੇਈ ਜਾਂਦਾ ਸੀ ਉੱਥੋਂ, ਉਹਦਾ ਵੇਲਣਾ ਗੁੜ ਦੇ ਝੋਲੇ ਭਰ ਕੇ ਲੈ ਜਾਂਦੇ ਸੀ, ਇਹਨਾਂ ਕੋਈ ਕਾਰਵਾਈ ਨਹੀਂ ਕੀਤੀ, ਨਾਲ ਉਹਨੂੰ ਸਕੀਮਾਂ ਦੇਈ ਜਾਂਦੇ ਵੀ ਬਾਹਰੋਂ ਬਾਹਰ ਜ਼ਮਾਨਤ ਕਰਾ ਲਾ। ਹਜੇ ਤੱਕ ਕੋਈ ਸਾਨੂੰ ਨਹੀਂ ਪਤਾ ਵੀ ਕੀ ਕਾਰਵਾਈ ਹੋਈ ਆ, ਜਾਂ ਉਹਦੇ 'ਤੇ ਪਰਚਾ ਹੋਇਆ, ਪਰਚਾ ਹੀ ਕਰਾ ਤਾ, ਨਾ ਸਾਨੂੰ ਕਿਸੇ ਕੋਰਟ ਦੇ ਵਿੱਚੋਂ ਤਲਾਹ ਹੋਈ ਆ, ਨਾ ਸਾਨੂੰ ਪਤਾ ਸਾਡਾ ਕੇਸ ਕਿੱਥੇ ਆ ਕਿੱਥੇ ਨਹੀਂ, ਸਾਨੂੰ ਕੋਈ ਪਤਾ ਨਹੀਂ ਕਿਸੇ ਇਸ ਬਾਰੇ, ਅਤੇ ਅਸੀਂ ਜੇ ਹੁਣ ਕਰਦੇ ਹਾਂ ਤਾਂ ਸਾਨੂੰ ਕਹਿੰਦੇ ਆ ਵੀ ਤੁਹਾਨੂੰ ਇਹ ਕੰਮ ਕਰਨਾ, ਪ੍ਰਸ਼ਾਸਨ ਕਹਿੰਦਾ ਗਲਤ ਆ, ਤੁਸੀਂ ਦੁਬਾਰਾ ਚੁੱਕ ਕੇ ਚਿੱਠੀਆਂ ਪਾ ਦਿੰਦੇ ਹਾਂ, ਇਹ ਕੰਮ ਜੋ ਸਾਨੂੰ ਕੋਈ ਸਾਡੇ ਪੱਲੇ ਨਹੀਂ ਕੋਈ ਪਿਆ ਸੀ, ਲੁੱਟ ਪਲੁੱਟ ਹੋ ਗਏ, ਮੁੰਡਾ ਸਾਡਾ ਬੱਚਾ ਮਸਾਂ ਬਚ ਕੇ ਆਇਆ, ਇਹ ਇਹਨਾਂ ਏਜੰਟਾਂ 'ਤੇ ਕਾਰਵਾਈ ਹੋਣੀ ਚਾਹੀਦੀ ਆ, ਇਹਨਾਂ ਨੇ ਇੱਥੋਂ ਦੁਕਾਨਦਾਰੀਆਂ ਬਣਾਈਆਂ, ਲੋਕਾਂ ਕੋਲ ਪੈਸੇ ਲੈ ਜਾਓ, ਉੱਧਰਲੀ ਜਾ ਕੇ ਇਹ ਮਾਫੀਆ ਨਾਲ ਰਲੇ ਆ, ਅਤੇ ਅਧੋ ਅਧੀ ਪੈਸੇ ਕਰ ਲੈਣੇ, ਲੋਕਾਂ ਨੇ ਬੱਚੇ ਖੜ ਕੇ ਮਾਰ ਦਿੰਦੇ ਆ। ਕਿੰਨਾ ਕੁ ਪੈਸੇ ਲੱਗ ਗਏ ਜੀ ਟੋਟਲ ਹੁਣ? ਸਾਡਾ 25 ਲੱਖ ਰੁਪਈਆ ਅੱਜ ਤੱਕ ਲੱਗ ਗਿਆ ਆ, ਅਤੇ ਸਾਨੂੰ
ਕੋਲੋਂ ਪੈਸੇ ਲਾ ਕੇ ਪ੍ਰਸ਼ਾਸਨ ਦੇ ਕੋਲ ਜਿਹੜਾ ਮੰਤਰੀ ਮੰਡਲ ਕੋ ਮਨਪ੍ਰੀਤ ਬਾਦਲ ਜਿਹੜਾ ਦੂਸਰਾ ਸਿਮਰਨਜੀਤ ਕੌਰ ਬਾਦਲ ਭਗਵੰਤ ਮਾਨ ਅਤੇ ਮੀਡੀਆ ਨੇ ਸਾਡੀ ਬਹੁਤ ਮਦਦ ਕੀਤੀ ਆ। ਸਭ ਤੋਂ ਜ਼ਿਆਦਾ ਮੀਡੀਆ ਨੇ ਬੀੜਾ ਚੁੱਕਿਆ ਜਿੰਨਾ ਸਾਡੇ ਫਿਰ ਮੰਤਰੀ ਮੰਡਲ ਕੋ ਗਏ ਉਹਨਾਂ ਨੇ ਬਹੁਤ ਸਾਡੀ ਸਾਥ ਦਿੱਤਾ ਬਾਹਰ ਵਿਦੇਸ਼ 'ਚ ਲੋਕਾਂ ਨੇ ਬਹੁਤ ਸਾਡਾ ਸਾਥ ਦਿੱਤਾ ਹਰ ਇੱਕ ਇਲਾਕੇ ਨੇ ਸਾਡਾ ਸਾਥ ਦਿੱਤਾ ਅਤੇ ਸਾਡਾ ਇਹ ਬੱਚੇ ਦੀ ਕਰੇ ਸਾਨੂੰ ਦਸ ਉਹ ਪਈ ਅਤੇ ਫਿਰ ਅਸੀਂ ਮੰਗਾਇਆ। ਵੱਡੀ ਗੱਲ ਇਹ ਹੈ ਕਿ ਮਨਪ੍ਰੀਤ ਆਪਣੇ ਘਰ ਦੇ ਵਿੱਚ ਆ ਗਿਆ, ਤਸ਼ੱਦਦ ਤਾਂ ਬਹੁਤ ਹੋਇਆ, ਪਰ ਇਹ ਤੁਸੀਂ ਦੇਖੋ ਕਿ ਇਹ ਹਾਲ ਨੇ ਫਰਜ਼ੀ ਏਜੰਟਾਂ ਦੇ। ਸਾਨੂੰ ਸੋਚਣ ਦੀ ਲੋੜ ਹੈ, ਸਰਕਾਰਾਂ ਨੂੰ ਸੋਚਣ ਦੀ ਲੋੜ ਹੈ ਕਿ ਇਹਨਾਂ ਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਕਿੰਨਾ ਵੱਡੇ ਪੱਧਰ ਦੇ ਉੱਪਰ ਵਿਦੇਸ਼ਾਂ ਦੇ ਵਿੱਚ ਵੀ ਹੱਥ ਰਲੇ ਨੇ, ਕੁਝ ਚੰਦ ਪੈਸਿਆਂ ਕਰਕੇ ਨੌਜਵਾਨਾਂ ਦੀ ਜ਼ਿੰਦਗੀ ਦੇ ਨਾਲ ਖੇਡ ਰਹੇ ਨੇ। ਪ੍ਰਸ਼ਾਸਨ ਨੂੰ ਅਤੇ ਸਰਕਾਰਾਂ ਨੂੰ ਇਹਨਾਂ ਚੀਜ਼ਾਂ ਦੇ ਵੱਲ ਖਾਸ ਤੌਰ ਦੇ ਉੱਪਰ ਧਿਆਨ ਦੇਣ ਦੀ ਲੋੜ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਮਨਦੀਪ ਸਿੰਘ, ਡੇਲੀ ਪੋਸਟ ਪੰਜਾਬੀ, ਪਿੰਡ ਚਾੜਕੇ।